بسم الله الرحمن الرحيم نحمده ونستعينه ونستغفره ونعوذ بالله من شرور أنفسنا ومن سيئات أعمالنا من يهده الله فلا مضل له ومن يضلله فلا هادي له وأشهد أن لا إله إلا الله وحده لا شريك له وأشهد أن محمدا عبده ورسوله اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد أما بعد فإن خير الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة ضلالة وكل ضلالة في النار أعوذ بالله من الشيطان الرجيم بسم الله الرحمن الرحيم هل أتاك حديث الغاشية وجوه يومئذ خاشعة عاملة ناصبة تصلى نارا حامية تسقى من عين آنية ليس لهم طعام إلا من ضريع لا يسمن ولا يغني من جوع صدق اللہ العظیم ہر قسم دی حمد و ثنا برتری بڑیائی اچیائی سچیائی معلی مقدس مطہر کلمے اللہ جل جلالہ دی ذات اقدس واسطے اس تو بعد درود و سلام ان گنت لا تعداد بے شمار بے حد و بے حساب زمین دی مخلوقات دے نالو زیادہ آسمان دے ستارے نالو زیادہ درختاں دے پتیاں نالو زیادہ سمندراں دے پانی دے قطرات دے نالو زیادہ ریت دے ذرات نالو زیادہ درود و سلام آقا دو جہان سرور کون و مکان والی بطحا امام الانبیاء جناب محمد الرسول اللہ صلی اللہ علیہ وآلہ وصحبہ وسلم ذات گرامی تے جس ذات اقدس مقدس ببرکت مبارک دے ذریعے اللہ نے مینوں اور تساں ہدایت نصیب فرمائی انتہائی قابل احترام بھائیو بزرگ دوستو آج دے خطبہ جمعۃ المبارک دے اندر میں تساں احباب دے سامنے کچھ اصلاحی باتاں رکھن دا ارادہ رکھنا اگر میرے الفاظ کچھ سخت ہو جان تو معذرت دے نال کسے تے تنقید کرنا مراد مقصود نہیں کسے نوں تنگ کرنا کسے دا دل توڑنا دلاں چ پھوڑ پانا میرا مقصود نہیں بلکہ پیار اور محبت دی فضا پیدا ہو جائے ایک ہی مطلب ہے ایک ہی ارادہ ہے ایک ہی خواہش ہے اسی سارے مل جائیے ساڈے ملن دی وجہ قرآن و حدیث ہو جائے
ਅਸੀਂ ਸਾਰੇ ਰਲ ਮਿਲ ਕੇ ਕੁਰਾਨ ਹਦੀਸ 'ਤੇ ਅਮਲ ਕਰਨ ਵਾਲੇ ਬਣ ਜਾਈਏ, ਅੱਲਾਹ ਸਾਨੂੰ ਸਾਰਿਆਂ ਕੁਰਾਨ ਹਦੀਸ 'ਤੇ ਅਮਲ ਕਰਨ ਵਾਲਾ ਬਣਾ ਦੇ। ਮੈਂ ਕੁਰਾਨ ਮਜੀਦ ਦੇ ਵਿੱਚੋਂ ਸੂਰਾ ਗਾਸ਼ੀਆ ਦੀਆਂ ਇਬਤਦਾਈ ਆਯਾਤ ਪੜ੍ਹੀਆਂ ਨੇ। ਇਹਨਾਂ ਆਯਾਤ ਦੇ ਅੰਦਰ ਅੱਲਾਹ ਪਾਕ ਨੇ ਆਖਿਆ ਕਿਆਮਤ ਵਾਲੇ ਦਿਨ ਕੁਝ ਲੋਕ ਐਸੇ ਹੋਣਗੇ ਜਿਹੜੇ ਅਮਲ ਕਰ ਕਰਕੇ ਥੱਕ ਗਏ ਹੋਣਗੇ ਪਰ ਫਿਰ ਵੀ ਦੋਜ਼ਖ ਦਾ ਬਾਲਣ ਬਣ ਜਾਣਗੇ। ਅਮਲ ਕੀਤੇ ਜ਼ਾਇਆ ਤੇ ਬੇਕਾਰ ਹੋ ਜਾਣਗੇ। ਤੋ ਉਹ ਕੌਣ ਲੋਕ ਨੇ? ਅਸੀਂ ਬਚਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਉਸ ਕੈਟਾਗਰੀ 'ਚ ਨਾ ਜਾਈਏ, ਅਸੀਂ ਉਹਨਾਂ ਬੁਰੇ ਲੋਕਾਂ ਦੇ ਕੋਲੋਂ ਬਚ ਜਾਈਏ। ਉਹ ਕਿਹੜੇ ਬੁਰੇ ਲੋਕ ਨੇ? ਅਮਲ ਕਰਨ ਦੇ ਬਾਵਜੂਦ ਫਿਰ ਦੋਜ਼ਖ ਦੇ ਅੰਦਰ, ਕਿਉਂਕਿ ਉਹਨਾਂ ਦੇ ਆਮਾਲ ਸੁਣੇ ਨਬੀ ਦੀ ਸੁਨਤ ਦੇ ਮੁਤਾਬਕ ਨਹੀਂ ਹੋਣਗੇ। ਅਮਲ ਕਰਨਾ ਵੀ ਜ਼ਰੂਰੀ ਹੈ ਲੇਕਿਨ ਨਬੀ ਦੀ ਸੁਨਤ ਦੇ ਮੁਤਾਬਕ ਜ਼ਰੂਰੀ ਹੈ। ਵਰਨਾ ਹੱਜ ਅਬੂ ਜਾਲ ਨੇ ਵੀ 60 ਕੀਤੇ ਸਨ, 60 ਹੱਜ ਕੀਤੇ ਅਲਹਾਜ ਅਬੂ ਜਹਲ ਨੇ, ਤੇ ਬੈਤੁੱਲਾ ਦੀ ਤਾਮੀਰ ਵਾਸਤੇ ਤੀਸਰਾ ਹਿੱਸਾ ਵੀ ਦਿੱਤਾ ਅਬੂ ਜਹਲ ਨੇ, ਤੇ ਆਉਣ ਵਾਲੇ ਹਾਜੀਆਂ ਨੂੰ ਸੱਤੂ ਘੋਲ ਘੋਲ ਕੇ ਪਿਆਇਆ ਕਰਦਾ ਸੀ। ਸੱਤੂ ਪਿਆਵੇ ਕਰੇ, ਇੰਨੀਆਂ ਖਿਦਮਤਾਂ ਬੈਤੁੱਲਾ ਦੀਆਂ, ਹਾਜੀਆਂ ਦੀਆਂ ਇੰਨੀਆਂ ਇਬਾਦਤਾਂ। ਤੇ ਸੂਰਤ ਅਨਫਾਲ ਇਬਤਦਾਈ ਆਯਾਤ ਦਾ ਸ਼ਾਨ ਨਜ਼ੂਲ ਪੜ੍ਹ ਕੇ ਵੇਖੋ, وَإِذْ قَالُوا اللَّهُمَّ إِنْ كَانَ هَذَا هُوَ الْحَقُّ مِنْ عِنْدِكَ فَأَمْطِرْ عَلَيْنَا حِجَارَةً مِنَ السَّمَاءِ أَوْ ائْتِنَا بِعَذَابٍ أَلِيمٍ۔ اس آیت کا شان نزول کیا ہے؟ ابو جہل نے دعا مانگی، ابو جہل نے دعا مانگی، یا اللہ اگر نبی سچا ساڈے پتھراں دی بارش کر دے۔ اللہ پاک نے دو وجہ اندازل کیتیاں، وَمَا كَانَ اللَّهُ لِيُعَذِّبَهُمْ وَأَنْتَ فِيهِمْ۔ سونے محبوب جتھے تسی موجود ہو تے اللہ دا عذاب نہیں آیا کردا۔ وَمَا كَانَ اللَّهُ مُعَذِّبَهُمْ وَهُمْ يَسْتَغْفِرُونَ۔ تے انہاں لوکاں تے وی رب دا عذاب نہیں آندا جڑے استغفار کردے ہون گے۔ استغفار کرن والا کون سی؟ مکے دے کافر، بتاں دے پجاری۔ اے اللہ کولوں بخشش بھی مانگدے سے، استغفار کردے ہن، جدی وجہ تو اللہ دا عذاب انہاں تے نہیں آیا۔ حتیٰ کہ ابن کثیر اندر ایک روایت ہے، ابو جہل اتنی دیر تک کھانا نہیں سی کھاندا جب تلک 10,000 مرتبہ استغفر اللہ نہیں سی پڑھ لیندا۔ ہر کھانے تو پہلے 10,000 مرتبہ استغفار بھی کرے تاں وی دوزخی، 7 حج کیتے تاں وی دوزخی، حاجیاں نوں پانی پیالے، ستو کول کول کے خدمتاں کرے تاں وی دوزخی۔ آپ حج کیتے، بیت اللہ نوں تعمیر کیتا تاں وی دوزخی۔ ਇਹਨੂੰ ਕਹਿੰਦੇ ਜੇ ਆਮਿਲਤੁਨ ਨਾਸਿਬਾ ਤਸਲਾ ਨਾਰਨ ਹਾਮਿਆ۔ ਅਮਲ ਕਰ ਕਰਕੇ ਥੱਕ ਗਿਆ ਫਿਰ ਦੋਜ਼ਖ ਦਾ ਬਾਲਣ, ਅਮਲ ਕਰ ਕਰਕੇ ਥੱਕ ਗਿਆ ਫਿਰ ਦੋਜ਼ਖ ਦਾ ਬਾਲਣ। ਵੇਖਿਆ ਨੀ ਲੋਕ ਕਈ ਬੜੀਆਂ ਮਿਹਨਤਾਂ ਕਰਦੇ ਨੇ ਲੇਕਿਨ ਇਹ ਕੋਸ਼ਿਸ਼ ਨਹੀਂ ਕਰਦੇ ਕਿਸ ਕੰਮ ਨੂੰ ਵੇਖੀਏ, ਪਰਖੀਏ, ਸਮਝੀਏ। ਕਿਆ ਨਬੀ ਪਾਕ ਨੇ ਕੀਤੇ? ਨਾਸਾਂ ਪਰਨੇ ਹੋ ਕੇ ਕੰਮ ਕਰਦੇ ਨੇ, ਮੁਸ਼ਕਲਾਂ ਦਾ ਫਸੇ ਨੇ, ਹੱਤਾ ਕਿ ਕਈਆਂ ਦੀ ਉਮਰਾਂ ਲੰਘ ਗਈਆਂ, ਬਿਸਤਰੇ ਚੁੱਕੇ ਨੂੰ ਉਧਰੋਂ ਇਹਨੂੰ ਭੱਜਿਆ ਜਾਂਦਾ ਹੈ, ਕਸੂਰ ਵਾਲੇ ਲਾਹੌਰ ਨੂੰ ਭੱਜੇ ਜਾਂਦੇ ਨੇ, ਲਾਹੌਰ ਵਾਲੇ ਸ਼ਰਗਪੁਰ ਨੂੰ ਭੱਜੇ ਜਾਂਦੇ ਨੇ, ਸ਼ਰਗਪੁਰ ਵਾਲੇ ਫਿਰ ਉੱਚ ਸ਼ਰੀਫ ਨੂੰ, ਉੱਚ ਵਾਲੇ ਸਿਵਨ ਸ਼ਰੀਫ ਨੂੰ, ਉੱਧਰ ਵਾਲੇ ਇੱਧਰ ਨੂੰ, ਇੱਧਰ ਵਾਲੇ ਉੱਧਰ ਨੂੰ। ਉਮਰਾਂ ਲੰਘ ਗਈਆਂ, ਪੈਰਾਂ ਦੀਆਂ ਤਲੀਆਂ ਕੱਸ ਗਈਆਂ, ਰੁਪਈਏ ਲਾਲ ਹੈ, ਸਭ ਕੁਝ ਕਰਕੇ ਵੀ ਪੱਲੇ ਕੱਖ ਨਹੀਂ ਪਿਆ। ਆਮਿਲਤੁਨ ਨਾਸਿਬਾ ਤਸਲਾ ਨਾਰਨ ਹਾਮਿਆ। ਅਮਲ ਕਰ ਕਰਕੇ ਥੱਕ ਗਏ ਕਿਉਂਕਿ ਇਹਨਾਂ ਦੇ ਅਮਲ ਸੁਣ ਨਬੀ ਦੀ ਸੁਨਤ ਦੇ ਮੁਤਾਬਕ ਨਹੀਂ। ਕੱਲਾ ਨਮਾਜ਼ ਪੜ੍ਹ ਲੈਣ ਦਾ ਨਾਂ ਦੀਨ ਨਹੀਂ, ਕੱਲਾ ਨਮਾਜ਼ ਪੜ੍ਹਨ ਦਾ ਨਾਂ ਦੀਨ, ਇਹ ਦੀਨ ਦਾ ਇੱਕ ਹਿੱਸਾ ਹੈ। ਕੱਲਾ ਰੋਜ਼ਾ ਰੱਖ ਲੈਣ ਦਾ ਨਾਂ ਵੀ ਦੀਨ ਨਹੀਂ, ਕੱਲੀ ਹੱਜ ਕਰ ਲੈਣ ਦਾ ਨਾਂ ਵੀ ਦੀਨ ਨਹੀਂ, ਕੱਲਾ ਜੁਮੇ ਪੜ੍ਹ ਲੈ ਪੜ੍ਹਾਉਣ ਲੈਣ ਦਾ ਨਾਂ ਦੀਨ ਨਹੀਂ। ਦੀਨ ਪੂਰੇ ਦੇ ਪੂਰੇ ਅਮਲ ਦਾ ਨਾਮ ਹੈ, ਪੂਰੇ ਦੀ ਪੂਰੀ ਸ਼ਰੀਅਤ ਨੂੰ ਸਮਝਣੇ ਦਾ ਨਾਮ ਹੈ। ਕਿਸੇ ਇੱਕ ਚੀਜ਼ ਨੂੰ ਜਾਣ ਬੁੱਝ ਕੇ ਛੱਡ ਦਿੱਤਾ ਤੇ ਜੰਨਤ ਦਾ ਰਸਤਾ ਮੁਸ਼ਕਲ ਹੋ ਜਾਏਗਾ। ਸਾਡਾ ਵਿਆਹ, ਸਾਡਾ ਤਰੀਕਾਕਾਰ ਬਹੁਤ ਹੀ ਉਲਟਾ ਸ਼ਰੀਅਤ ਦੇ, ਜੰਮਣ ਤੋਂ ਲੈ ਕੇ ਮਰਨ ਤੱਕ ਵਿਧਤਾ ਹੀ ਵਿਧਤਾ, ਰਸਮਾਂ ਹੀ ਰਸਮਾਂ, ਰਿਵਾਜ ਹੀ ਰਿਵਾਜ। ਇੱਥੇ ਦਾਵਤ ਆਈ ਰਾਜਾ ਜੰਗ, ਮੈਨੂੰ ਜੀ ਕਰ ਸਾਹਿਬ ਕੀ ਕਹਿ ਭਾਈ ਤਾਰਕ, ਹੈ ਜੀ ਕੀ ਕਹਿ, ਤੁਸੀਂ ਕੀਕਾ ਖਾਣ ਜਾਣਾ? ਮੈਂ ਸੱਤ ਬਿਸਮਿਲ ਅਲਹਮਦੁਲਿਲਾ ਮੌਲਵੀ ਬਣੇ ਕਹਿੰਦੇ ਵਾਸਤੇ ਹਾਂ, ਚਲੋ ਚਲੀਏ ਜੀ। ਮੁੰਡਿਆਂ ਨੂੰ ਨਾਲ ਲਿਆ, ਕੀਕਾ ਖਾਣ ਅਪੜ ਗਏ, ਤੂੰ ਕੀਕੇ ਤੇ ਗਏ ਤੇ ਉਹ ਬਰੈਲਰ ਵਾਲੀ ਬਿਰਿਆਨੀ। ਮੈਂ ਹੈਰਾਨ ਹੋਇਆ ਵੀ ਕੀਕਾ ਕੀਤਾ ਬਰੈਲਰ ਬਿਰਿਆਨੀ,
ਇਹ ਕੁੱਕੜੀਆਂ ਦਾ ਕੀਕਾ ਕੀਤਾ ਜੇ ਉਹ ਮੁਰਗੀ ਦਾ ਕੀਕਾ ਹੋ ਜਾਂਦਾ ਕਿਹੜਾ ਤਰੀਕਾਕਾਰ ਅਪਣਾਇਆ ਕਰਨਾ ਕੀਕਾ ਕਰਨਾ ਪਕਾਇਆ ਬਰੈਲਰ ਹੈ ਮੈਂ ਕਿਹਾ ਬੱਕਰੇ ਹਾਂਜੀ ਬੱਕਰੇ ਨਹੀਂ ਕੀਤੇ ਤੇ ਬਰੈਲਰ ਨਾਲ ਕੀਕਾ ਕੀਤਾ ਮੈਂ ਪਤਾ ਨੀ ਬਰੈਲਰ ਆਪਦਾ ਕੀਕਾ ਹੁੰਦਾ ਹੈ ਕਿ ਨਹੀਂ ਤੁਹਾਡਾ ਕੀਕਾ ਕਿੱਥੋਂ ਹੋ ਜਾਏਗਾ ਉਹ ਭਾਈਓ ਸਮਝੋ ਸੁਨਤ ਕਿਆ ਹੈ ਸਦਕੇ ਦਾ ਸਵਾਬ ਤੇ ਮਿਲ ਸਕਦਾ ਹਕੀਕੇ ਦਾ ਸਵਾਬ ਨਹੀਂ ਮਿਲ ਸਕਦਾ ਕਿਉਂਕਿ ਨਬੀ ਪਾਕ ਦੀ ਸੁਨਤ ਤੋਂ ਕੀਕੇ ਤੇ ਮੁਰਗੀ ਸਿਵਾ ਕਰਨਾ ਸਾਬਤ ਨਹੀਂ ਕੀ ਸਾਬਤ ਹੈ ਉਹ ਸਮਝੋ ਗੌਰ ਕਰੋ ਅੱਲਾ ਦੇ ਪਾਕ ਪੈਗੰਬਰ ਜਨਾਬੇ ਮੁਹੰਮਦੁਰ ਰਸੂਲੁਲਲਾਹ ਸਾਰੇ ਨੇ ਬੋਲਦੇ ਕੀ ਗੱਲ ਹੈ ਮੈਂ ਤਾਂ ਨਾਰਾਜ਼ ਹੈ ਅੱਜ ਨਾਰਾਜ਼ ਜੇ ਦੱਸੋ ਕੋਈ ਹੋਰ ਹੱਲ ਕੱਢ ਲੈਣੇ ਹੁੰਦਾ ਪਰ ਬੋਲਿਆ ਕਰੋ ਯਾਰ ਕੋਈ ਨੀਂਦ ਤੁਹਾਡੀ ਵੀ ਟੁੱਟੇ ਤੁਹਾਨੂੰ ਪਤਾ ਲੱਗੇ ਮੈਂ ਮਸਲਾ ਕੋਈ ਬਿਆਨ ਕਰਨ ਦਿਆਂ ਅੱਜ ਕਿਸਾ ਕਹਾਣੀ ਕੋਈ ਨਹੀਂ ਅੱਜ ਇਨਸ਼ਾ ਮਸਲਾ ਸਮਝ ਆਏਗਾ ਤਾਂ ਫਾਇਦਾ ਹੋਏਗਾ ਇਨਸ਼ਾਅੱਲਾ ਕਦੀ ਦੁਆ ਦਿਓਗੇ ਅੱਲਾ ਦੇ ਪਾਕ ਪੈਗੰਬਰ ਜਨਾਬੇ ਮੁਹੰਮਦੁਰ ਰਸੂਲੁਲਲਾਹ ਪਿਆਰੇ ਪੈਗੰਬਰ ਸੋਨੀ ਸਰਕਾਰ ਦੀ ਹਦੀਸ ਹੈ ਕਾਇਨਾਤ ਦੇ ਸਰਦਾਰ ਪੈਗੰਬਰ ਫਰਮਾਉਂਦੇ ਨੇ ਜਿਹਦੇ ਘਰ ਬੇਟਾ ਪੈਦਾ ਹੋਵੇ ਆਪਣੇ ਬੇਟੇ ਦੀ ਤਰਫੋਂ ਸੱਤਵੇਂ ਦਿਨ ਦੋ ਜਾਨਾਂ ਕੁਰਬਾਨ ਕਰੇ ਤੇ ਜਿਹਦੇ ਘਰ ਬੇਟੀ ਪੈਦਾ ਹੋਵੇ ਬੇਟੀ ਦੀ ਤਰਫੋਂ ਅੱਲਾ ਦੇ ਨਾਂ ਦਾ ਅੱਜ ਕਹਿੰਦੇ ਨਾ ਜੀ ਮੁੰਡੇ ਦੇ ਨਾਂ ਦਾ ਕਰਨ ਲੱਗਾ ਨਾਂ ਦਾ ਨਹੀਂ ਭਾਈਓ ਕਾ ਸਮਝੋ ਨਾਂ ਦਾ ਨਹੀਂ ਇਹਦੀ ਤਰਫੋਂ ਇਹਦੀ ਤਰਫੋਂ ਅੱਲਾ ਦੇ ਨਾਂ ਦਾ ਨਾਂ ਅੱਲਾ ਦਾ ਕਿਸੇ ਗੈਰ ਦਾ ਨਾਂ ਦੀ ਸ਼ਾਇਦ ਜਾਇਜ਼ ਨਹੀਂ ਰਹਿੰਦੀ ਮੁੰਡੇ ਦੀ ਤਰਫੋਂ ਬੱਚੀ ਦੀ ਤਰਫੋਂ ਕਰਨੇ ਪੈ ਹੁਣ ਪੈਦਾ ਹੋਣ ਵਾਲੇ ਬੱਚੇ ਦੀ ਤਰਫੋਂ ਦੋ ਜਾਨਾਂ ਕੁਰਬਾਨ ਕਰਨੀਆਂ ਨੇ ਅਗਰ ਅੱਲਾ ਨੇ ਬੇਟੀ ਦੀ ਨਿਮਤ ਦੇ ਦਿੱਤੀ ਹੈ ਤੇ ਬੇਟੀ ਦੀ ਤਰਫੋਂ ਇੱਕ ਜਾਨ ਕੁਰਬਾਨ ਕਰਨੀ ਹੈ ਸੱਤਵੇਂ ਦਿਨ ਤੇ ਸੱਤਵੇਂ ਦਿਨ ਇਹਦਾ ਖਤਮਾ ਕਰਨਾ ਹੈ ਬੱਚੇ ਦਾ ਇਹਦਾ ਨਾਮ ਫਾਈਨਲ ਕਰ ਦੇਣਾ ਇਹਦੇ ਸਿਰ ਦੇ ਵਾਲ ਉਤਾਰ ਕੇ ਇਹਦੀ ਚੰਡ ਲਵਾਉਣੀ ਹੈ ਇਸ ਦੇ ਵਾਲਾਂ ਦੇ ਬਰਾਬਰ ਚਾਂਦੀ ਅੱਲਾ ਦੇ ਰਾਹ ਦੇ ਅੰਦਰ ਸਦਕਾ ਕਰਨਾ ਹੈ ਇਹ ਹਦੀਸ ਇਬਨੇ ਮਾਜਾ ਇਬਨੇ ਹੱਬਾਨ ਅੰਦਰ ਵੀ ਮੌਜੂਦ ਹੈ ਤੇ ਗੱਲ ਸਮਝ ਆ ਗਈ ਕਿ ਦੋ ਜਾਨਾਂ ਨੇ ਕਿਸੇ ਨਹੀਂ ਅੱਬਾ ਸਾਡੇ ਕੁਰਬਾਨੀ ਮੌਕੇ ਦਾ ਇਹੋ ਜੀ ਗਾਂ ਚ ਇਹੋ ਜੀ ਸੱਤ ਹਿੱਸੇ ਨੇ ਅਸੀਂ ਗਾਂ ਦੇ ਦੋ ਹਿੱਸੇ ਘੀਕੇ ਦੇ ਤੇ ਇੱਕ ਮੇਰਾ ਚਾਚੇ ਦਾ ਤੇ ਇੱਕ ਫੁੱਫੜ ਦਾ ਤੇ ਇੱਕ ਸਾਡਾ ਲੋ ਜੀ ਪੂਰੀਆਂ ਹੋ ਗਈਆਂ ਉਹ ਭਾਈ ਉਹ ਢੇਰੀਆਂ ਨਹੀਂ ਕਰਨੀਆਂ ਢੇਰੀਆਂ ਜ਼ਫਰ ਭਾਈ ਗੱਲ ਸਮਝਾ ਰਹੀ ਹੈ ਢੇਰੀਆਂ ਜਾਨਾਂ ਕਰਨੀਆਂ ਤੇ ਫਿਰ ਵੱਡਾ ਜਾਨਵਰ ਨਹੀਂ ਊਠ ਨਹੀਂ ਕਰਨਾ ਸਾਬਤ ਕੱਟਾ ਵੱਛਾ ਕਰਨਾ ਸਾਬਤ ਨਹੀਂ ਸ਼ਾਤੁਨ ਸ਼ਾਤਾਨ ਮੁਸਤਦਰਕ ਹਾਕਮ ਦੇ ਲਫ਼ਜ਼ ਬੱਕਰਾ ਛਤਰਾ ਵਗੈਰਾ ਇਸ ਨਸਲ ਦੇ ਅਗਰ ਕਿਸੇ ਦੇ ਘਰ ਬੇਟਾ ਪੈਦਾ ਹੋਵੇ ਤੇ ਦੋ ਜਾਨਾਂ ਕੁਰਬਾਨ ਕਰਨੀਆਂ ਨੇ ਅਗਰ ਬੇਟੀ ਪੈਦਾ ਹੋਵੇ ਤੇ ਇੱਕ ਜਾਨ ਅੱਲਾ ਦੇ ਰਸਤੇ ਅੰਦਰ ਕੁਰਬਾਨ ਕਰਨੀ ਹੈ ਹੁਣ ਜ਼ਰਾ ਬਾਪ ਤੇ ਗੌਰ ਕਰਿਆ ਜੇ ਇਹ ਆ ਨਬੀ ਦੀ ਸੁਨਤ ਇਹਦੇ ਮੱਦੇ ਮੁਕਾਬਲ ਅਸੀਂ ਕੁਝ ਹੋਰ ਹੀ ਕਰਦੇ ਫਿਰਨੇ ਆਂ ਕੋਈ ਹਿੱਸੇ ਪਾਈ ਜਾਂਦਾ ਹੈ ਕੋਈ ਕੀ ਕਰਨ ਦਿਆ ਹੈ ਕੋਈ ਕੁਰਬਾਨੀ ਨਾਲ ਰਲਾ ਕੇ ਵੰਡੀ ਜਾਂਦਾ ਹੈ ਇਹ ਸਾਰੇ ਅਮਲ ਸੁਨਤ ਤੋਂ ਸਾਬਤ ਨਹੀਂ ਅਗਰ ਮਨਮਾਰਜ਼ੀਆਂ ਕਰਦੇ ਰਹਿ ਮਨਮਾਨੀਆਂ ਕਰਦੇ ਰਹਿ ਤੇ ਅੱਲਾ ਦਾ ਕੁਰਾਨ ਬੜੇ ਵਾਜ਼ੇ ਲਫ਼ਜ਼ਾਂ ਚ ਕਹਿੰਦਾ ਪੈ ਹਲ ਅਤਾ ਹਦੀਸੁਲ ਗਾਸ਼ੀਆ ਵਜੂਹੁਨ ਯੌਮਾਇਜ਼ਿਲ ਗਾਸ਼ੀਆ ਆਮਿਲਤੁਨ ਨਾਸਿਬਾ ਤਸਲਾ ਨਾਰਨ ਆਮਿਆ ਬੜੇ ਲੋਕ ਕਿਆਮਤ ਵਾਲੇ ਦਿਨ ਇਹੋ ਜਿਹੇ ਹੋਣਗੇ ਅਮਲ ਕਰ ਕਰਕੇ ਥੱਕ ਗਏ ਹੋਣਗੇ ਫਿਰ ਵੀ ਦੋਜ਼ਖ ਦਾ ਬਾਲਣ ਬਣ ਜਾਣਗੇ ਆਓ ਜ਼ਰਾ ਹਦੀਸ ਪੈਗੰਬਰ ਦੀ ਸੁਣੋ ਕਾਇਨਾਤ ਦੇ ਸਰਦਾਰ ਨਬੀ ਨੇ ਜੰਮਣ ਦੇ ਮੌਕੇ ਤੇ ਸਾਨੂੰ ਸੁਨਤ ਤਰੀਕਾ ਦੱਸਿਆ ਫੌਤਗੀ ਦਾ ਮੌਕਾ ਆ ਗਿਆ ਤਾਂ ਵੀ ਸੁਨਤ ਤਰੀਕਾ ਦੱਸਿਆ ਹੈ ਸਾਡੀ ਇੰਜ ਰਹਿਨੁਮਾਈ ਕੀਤੀ ਹੈ ਕਾਇਨਾਤ ਦੇ ਸਰਦਾਰ ਨਬੀ ਸਹੀ ਬੁਖਾਰੀ ਦੀ ਰਵਾਇਤ ਹੈ ਹਜ਼ਰਤ ਜਾਫਰ ਤਿਆਰ ਜਦੋਂ ਸ਼ਹੀਦ ਹੋਏ ਨੇ ਪਿਆਰੇ ਪੈਗੰਬਰ ਫਰਮਾਉਂਦੇ ਨੇ ਕਿ ਤਿੰਨ ਦਿਨ ਤੱਕ ਮੇਰੇ ਸਿਹਾਬਾ ਇਹਨਾਂ ਦੇ ਘਰ ਜਾਓ ਇਹਨਾਂ ਦੇ ਘਰ ਵਾਲਿਆਂ ਦੇ ਨਾਲ ਤਾਜ਼ੀਅਤ ਕਰੋ ਆਪਣਾ ਇਜ਼ਹਾਰ ਹਮਦਰਦੀ ਕਰੋ ਤਾਜ਼ੀਅਤ ਕਰੋ ਸਬਰ ਤਸੱਲੀ ਦਿਓ ਤਿੰਨ ਦਿਨ ਤੱਕ ਪਿਆਰੇ ਪੈਗੰਬਰ ਨੇ ਤਿੰਨ ਦਿਨ ਮੁਕਰਰ ਕੀਤੇ ਨੇ ਹੁਣ ਤਿੰਨ ਦਿਨ ਤੱਕ ਮੈਯਤ ਦੇ ਘਰ ਜਾਣਾ ਹਦੀਸ ਤੋਂ ਸਾਬਤ ਹੈ ਸਹੀ ਬੁਖਾਰੀ ਦੇ ਅੰਦਰ ਮੌਜੂਦ ਹੈ ਹੁਣ ਇਹ ਜਿਹੜਾ ਤਿੰਨ ਦਿਨ ਤੱਕ ਘਰ ਜਾਣਾ ਇਹ ਤਾਜ਼ੀਅਤ ਸੋਗ ਨਹੀਂ ਕਿਉਂਕਿ ਸੋਗ ਹੁੰਦਾ ਹੈ ਬੀਬੀ ਵਾਸਤੇ ਔਰਤ ਵਾਸਤੇ ਜਿਸ ਘਰ ਦੀ ਫੌਤਗੀ ਹੋ ਗਈ ਹੈ ਉਸ ਘਰ ਦੀਆਂ ਔਰਤਾਂ ਸੋਗ ਮਨਾਵਣਗੀਆਂ ਤਿੰਨ ਦਿਨ ਤੱਕ ਜਿਹਦਾ ਭਰਾ ਪੌਤ ਹੋਇਆ ਜਿਹਦਾ ਬੇਟਾ ਪੌਤ ਹੋਇਆ
ਜਿੱਦਾਂ ਅੱਬੂ ਬਹੁਤ ਹੋਇਆ ਹੈ, ਜਿਹਦਾ ਰਿਸ਼ਤੇਦਾਰ ਬਹੁਤ ਹੋਇਆ ਹੈ, ਉਸ ਘਰ ਦੀਆਂ ਬੀਬੀਆਂ 3 ਦਿਨ ਤੱਕ ਸੋਗ ਮਨਾਉਣਗੀਆਂ। ਸੋਗ ਦਾ ਮਤਲਬ ਇਹ ਆ ਕਿ ਜ਼ੇਬੋ ਜ਼ੀਨਤ ਇਖਤਿਆਰ ਨਹੀਂ ਕਰਨੀ, ਖੁਸ਼ਬੂਈ ਮਹਿੰਦੀ ਨਹੀਂ ਲਗਾਉਣੀ, ਸਫ਼ਰ ਨਹੀਂ ਕਰਨਾ। ਹਾਂ, ਨਹਾ ਸਕਦੀ ਹੈ, ਆਇਆ ਮਹਿਮਾਨਾਂ ਨੂੰ ਮਿਲ ਸਕਦੀ ਹੈ। ਸਾਡੇ ਤੇ ਬੰਦੇ ਸੋਗ ਮਨਾਉਂਦੇ ਨੇ, ਉਹ ਭਾਈ ਬੰਦੇ ਦਾ ਸੋਗ ਨਹੀਂ ਹੁੰਦਾ, ਸੋਗ ਬੁੱਢੀ ਦਾ ਹੁੰਦਾ, ਬੀਬੀ ਦਾ ਹੁੰਦਾ, ਔਰਤਾਂ ਦਾ ਸੋਗ ਹੁੰਦਾ, ਬੰਦਿਆਂ ਦਾ ਸੋਗ ਮਸਲੇ ਸਮਝਾ ਰਹੇ ਨੇ, ਬੰਦੇ ਵਾਸਤੇ ਸੋਗ ਨਹੀਂ। ਬੰਦੇ ਦੀ ਬੀਵੀ ਬਹੁਤ ਹੋਈ, ਅਗਲੇ ਦਿਨ ਸ਼ਾਦੀ ਕਰ ਲਈ, ਕੋਈ ਨਹੀਂ, ਇਸਲਾਮ ਨੇ ਜਲਦੀ ਦਾ ਕੋਈ ਸੋਗ ਹੈ ਹੀ ਨਹੀਂ। ਹਾਂ, ਇੱਕ ਔਰਤ ਦਾ ਖਾਮਦ ਪੋਤ ਹੋਇਆ, ਇਸ ਬੀਬੀ ਨੂੰ ਜ਼ਰੂਰੀ ਹੈ ਕਿ 4 ਮਾਹ 10 ਦਿਨ ਸੋਗ ਗੁਜ਼ਾਰੇਗੀ, ਰਿਸ਼ਤੇਦਾਰ ਔਰਤਾਂ ਬਾਕੀ 3 ਦਿਨ ਤੇ ਬੀਵੀ ਆਪਣੇ ਖਾਮਦ ਦਾ 4 ਮਾਹ 10 ਦਿਨ। ਇਹ ਸੁਨਤ ਤੋਂ ਸਾਬਤ ਹੈ। ਸੋਗ ਔਰਤ ਦੇ ਵਾਸਤੇ, ਮਰਦ ਵਾਸਤੇ ਸੋਗ ਹੁੰਦਾ ਹੀ ਨਹੀਂ। ਮਰਦ ਵਾਸਤੇ ਤਾਜ਼ੀਅਤ, ਇਜ਼ਹਾਰ ਹਮਦਰਦੀ, ਸਬਰ, ਤਸੱਲੀ, 3 ਦਿਨ ਤੱਕ ਜਾਣਾ ਚਾਹੀਦਾ। ਅੱਲਾ ਦੇ ਪਾਕ ਪੈਗੰਬਰ ਜਨਾਬੇ ਮੁਹੰਮਦੁਰ ਰਸੂਲੁਲਾਹ ਸੱਲੱਲਾਹੁ ਅਲੈਹਿ ਵਸੱਲਮ ਅਲੈਹਿ ਸਲਾਤੁ ਵਸਲਾਮ। ਪਿਆਰੇ ਪੈਗੰਬਰ ਸੋਹਣੀ ਸਰਕਾਰ ਦੀ ਹਦੀਸ ਬੁਖਾਰੀ ਵਿੱਚੋਂ ਪੜ੍ਹਨਾ ਪਿਆ। ਪਿਆਰੇ ਪੈਗੰਬਰ ਨੇ ਜਾਫਰ ਤਯਾਰ ਦੀ ਸ਼ਹਾਦਤ ਦੇ ਮੌਕੇ ਤੇ 3 ਦਿਨ ਮੁਕਰਰ ਕੀਤੇ ਤੇ 4th ਦਿਨ ਪਿਆਰੇ ਪੈਗੰਬਰ ਉਹਨਾਂ ਦੇ ਘਰ ਗਏ ਨੇ, ਜਾਫਰ ਤਯਾਰ ਦੀ ਬੇਟੀ ਨੂੰ ਗੋਦ ਲਿਆ ਏ। ਮੇਰੇ ਨਬੀ ਨੇ ਇਕੱਠ ਨਹੀਂ ਕੀਤਾ, ਸਿਆਬਾ ਨੂੰ ਨਹੀਂ ਆਖਿਆ 3ਜੇ ਦਿਨ ਇਕੱਠੇ ਹੋ ਜਾਇਆ ਜੋ ਕੁੱਲ ਕੁੱਲ ਕਰ ਲਾਂਗੇ। ਨਬੀ ਪਾ ਨੇ 7ਵੇਂ ਦਿਨ ਇਕੱਠਿਆ, 10ਵੇਂ ਦਿਨ ਇਕੱਠਿਆ, 21ਵੇਂ ਦਿਨ ਇਕੱਠਿਆ, 40 ਦਿਨਾਂ ਬਾਅਦ ਇਕੱਠਿਆ, ਨਹੀਂ ਕੀਤਾ। ਤਯਾਰ ਦੀ ਸ਼ਹਾਦਤ ਤੋਂ ਬਾਅਦ 1 ਸਾਲ ਵੀ ਗੁਜ਼ਰਿਆ, ਮੇਰੇ ਨਬੀ ਨੇ ਬਰਸੀ ਵੀ ਇੱਥੇ ਦੇਗਾਂ ਚੜੀਆਂ ਨੇ, ਰਿਸ਼ਤੇਦਾਰ ਇਕੱਠੇ ਆਉਂਦੇ ਪਏ ਨੇ, ਟਰੈਕਟਰ ਟਰਾਲੀਆਂ ਭਰੀਆਂ ਨੇ, ਨਾ ਲਾਲਾ ਲਾਲਾ ਬੂ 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 ਕੀ ਬਾਬੇ ਦੇ ਘਰ ਉਜਾੜਾ ਕਰਨ ਚੱਲੇ ਆ। ਹੁਣ ਅਮਲ ਬੜਾ ਵੱਡਾ ਏ, ਖਰਚਾ ਬੜਾ ਕੀਤਾ ਏ, 40 ਦੇ ਮੌਕੇ ਤੇ ਦੇਗਾਂ ਦੀਆਂ ਲੈਣਾ ਲੱਗ ਗਈਆਂ, ਫਰੂਟ ਵੰਡ ਵੰਡ ਇੰਤਹਾ ਕਰ ਦਿੱਤੀ, ਲੇਕਿਨ ਇਹ ਅਮਲ ਸੁਣਨ ਤੋਂ ਸਾਬਤ ਨਹੀਂ। ਹੁਣ ਕਿਹੜੇ ਪਾਸੇ ਅਮਲ ਜਾਏਗਾ? ਆਮਿਲਾ ਤੂੰ ਨਾਸਿਬਾ ਤਸਲਾ ਨਾਰੰ ਆਮਿਆ, ਅਮਲ ਕਰ ਕਰਕੇ ਥੱਕ ਗਏ ਨੇ, ਪਰ ਫਿਰ ਦੋਜ਼ਖ ਦਾ ਬਾਲਣ ਬਣ ਜਾਣਗੇ। ਅੱਲਾ ਸਾਨੂੰ ਸਾਰਿਆਂ ਨੂੰ ਮਹਿਫੂਜ਼ ਫਰਮਾਏ, ਅੱਲਾ ਸਾਨੂੰ ਸਾਰਿਆਂ ਨੂੰ ਸੁਨਤ ਅਮਲ ਕਰਨ ਵਾਲਾ ਬਣਾ ਦੇ। ਕਾਇਨਾਤ ਦੇ ਸਰਦਾਰ ਪੈਗੰਬਰ ਜਨਾਬੇ ਮੁਹੰਮਦੁਰ ਰਸੂਲੁਲਾਹ ਸੱਲੱਲਾਹੁ ਅਲੈਹਿ ਵਸੱਲਮ ਅਲੈਹਿ ਸਲਾਤੁ ਵਸਲਾਮ, ਕਾਇਨਾਤ ਦੇ ਸਰਦਾਰ ਨਬੀ ਦੇ ਦੀ ਸਿਆਸਤਾਂ ਅੰਦਰ ਮੌਜੂਦ ਹੈ। ਪਿਆਰੇ ਪੈਗੰਬਰ ਫਰਮਾਉਂਦੇ ਨੇ ਸਵਾਬ ਦੀ ਨੀਅਤ ਨਾਲ 3 ਮਸਜਿਦਾਂ ਤੋਂ ਇਲਾਵਾ ਕਿਸੇ ਮਸਜਿਦ ਦੀ ਤਰਫ ਸਫ਼ਰ ਕਰਨਾ ਜਾਇਜ਼ ਨਹੀਂ। ਇੱਕ ਬੈਤੁੱਲਾ ਹੈ, ਮਸਜਿਦੁਲ ਹਰਾਮ ਹੈ, ਇੱਕ ਮਸਜਿਦ ਨਬਵੀ ਹੈ, ਇੱਕ ਮਸਜਿਦ ਅਕਸਾ, 3 ਮਸਜਿਦਾਂ 'ਚ ਸਫ਼ਰ ਕਰਕੇ ਜਾਓ, ਤੁਹਾਨੂੰ ਸਵਾਬ ਮਿਲੇਗਾ। ਬਾਕੀ ਕਿਸੇ ਮਸਜਿਦ ਦੀ ਤਰਫ ਸਫ਼ਰ ਕਰਨ ਦਾ ਸਵਾਬ ਕੋਈ ਨਹੀਂ। ਬਾਕੀ ਆਮ ਮਸਜਿਦਾਂ ਅੱਲਾ ਦੇ ਘਰ ਨੇ। ਹੁਣ ਆਹ ਮਸਜਿਦ ਇੱਥੇ ਤਮੀਰ ਕੀਤੀ ਹੈ, ਆਹ ਪ੍ਰਾਈਵੇਟ ਨੂੰ ਮੂੰਹ ਕੀਤਾ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ, ਜਾਂ ਤੇ ਇਹਨੂੰ ਰਹਿਣ ਦਿਓ, ਜਾਂ ਤੇ ਇਹਨੂੰ ਰਹਿਣ ਦਿਓ, ਉੱਥੇ ਬਹੁਤਾ ਸਵਾਬ ਹੁੰਦਾ ਹੈ। ਇੱਥੇ ਆ ਕੇ ਇੱਕ ਬੱਚਾ ਅਲੀ ਬੇ ਸੁਣਾ ਜਾ, ਤੁਹਾਨੂੰ ਤੁਹਾਡਾ ਸਵਾਬ ਮਿਲ ਜਾਏਗਾ। ਮਸਲੇ ਸੁਣਨਾ ਚਾਹੁੰਦੇ ਹੋ, ਕਿਸੇ ਆਲਮ ਨੂੰ ਬੁਲਾਓ, ਖਤੀਬ ਨੂੰ ਬੁਲਾਓ, ਆਪਣਾ ਪਸੰਦ ਦਾ ਖਤੀਬ ਬੁਲਾਓ, ਖਰਚਾ ਕਰੋ, ਲੋਕਾਂ ਨੂੰ ਖਾਣਾ ਖਵਾਓ, ਉਹਨੂੰ ਵੀ ਖਵਾਓ ਤੇ ਮਸਲੇ ਸੁਣੋ। ਮੈਂ ਇਹ ਨਹੀਂ ਕਹਿੰਦਾ ਮਸਲੇ ਨਾ ਸੁਣੋ, ਮੈਂ ਇਹ ਕਹਿੰਦਾ ਵੀ ਮਸਜਿਦ ਬਣਾਈਏ, ਇਹਨੂੰ ਆਬਾਦ ਕਰਨਾ ਤੁਹਾਡੇ ਤੇ ਫਰਜ਼ ਹੈ, ਲਾਜ਼ਮੀ, ਜ਼ਰੂਰੀ। ਤੇ ਫਰਿਸ਼ਤਿਆਂ ਅੱਗੇ ਬਾਤ ਨਹੀਂ ਕਰਨਾ, ਇਸ ਮਸਜਿਦ ਨੂੰ ਬੇਆਬਾਦ ਕੀਤਾ, ਆਸੇ ਪਾਸੇ ਤੁਰਦੇ ਰਹਿ ਗਏ। ਨਬੀ ਪਾਕ ਦੀ ਹਦੀਸ ਤੇ ਗੌਰ ਕਰੋ, ਨਬੀ ਪਾਕ ਨੇ ਮਸਜਿਦ ਦੀ ਤਰਫ ਸਫ਼ਰ ਕਰਨ ਤੋਂ ਮਨਾ ਕੀਤਾ, ਫਰਮਾਇਆ ਕਿ 3 ਮਸਜਿਦਾਂ ਦੀ ਤਰਫ ਸਵਾਬ ਦੀ ਨੀਅਤ ਨਾਲ ਸਫ਼ਰ ਕਰੋ। ਹੁਣ ਮਸਜਿਦਾਂ ਤੇ ਕਜਾ ਰਹਿ ਗਈਆਂ, ਹੁਣ ਅਸਤਾਨਿਆਂ ਦੀ ਤਰਫ ਸਫ਼ਰ ਹੋ ਰਹੇ ਨੇ, ਗੱਡੀਆਂ ਭਰ ਕੇ ਰਾਜਾ ਜੰਗ ਚੋਂ ਜਾ ਰਹੀਆਂ ਨੇ। ਇਹ ਕਿੱਧਰ ਜੀ? ਉਹ ਲਤੀਫ ਭਟਾਈ ਦੇ ਦਰਬਾਰ ਤੇ ਜਾ ਰਹੀਆਂ ਨੇ, ਕੋਈ ਬਾਬੋਦੀਨ ਜ਼ਕਰੀਆ ਨੂੰ, ਕੋਈ ਕਸੂਰ ਨੂੰ, ਕੋਈ ਲਾਹੌਰ ਨੂੰ ਮੂੰਹ ਕੀਤੀ ਜਾਂਦਾ, ਹੱਤਾ ਕਿ ਪੈਦਲ ਕਾਫਲਾ ਤੁਹਾਡੇ ਰਾਇਮਿੰਡ ਚੋਂ ਜਾਂਦੇ ਹੋ, ਲਾਲ ਰੰਗ ਝੰਡੀਆਂ ਲੱਗੀਆਂ, ਰਾਇਮਿੰਡ ਸਾਰਾ ਬਾਜ਼ਾਰ ਥੱਪਿਆ ਹੋਇਆ, ਕੀ ਇਹ ਪੈਦਲ ਕਾਫਲਾ ਜਾ ਰਿਹਾ ਲਾਹੌਰ ਨੂੰ? ਇਹਨਾਂ ਦੇ ਅਮਲ ਕੱਖ ਪੱਲੇ ਨਹੀਂ ਪੈਣਾ ਲੋਕੋ, ਮਸਜਿਦ ਦੀ ਤਰਫ ਜੇ ਸਬਰ ਦੇ ਸਵਾਬ ਦੀ ਨੀਅਤ ਨਾਲ ਸਫ਼ਰ ਕਰਨਾ ਜਾਇਜ਼ ਨਹੀਂ, ਤੇ ਕਿਸੇ ਹੋਰ ਦਰਗਾਹ, ਕਿਸੇ ਹੋਰ ਜਗ੍ਹਾ, ਕਿਸੇ ਹੋਰ ਆਸਥਾਨੇ, ਕਿਸੇ ਹੋਰ ਜਗ੍ਹਾ ਤੇ ਸਬਰ ਕਿਸ ਤਰ੍ਹਾਂ ਜਾਇਜ਼ ਹੋ ਸਕਦਾ ਹੈ? ਇਹ ਸਾਰੇ ਅਮਲ, ਖਰਚਾ ਬੜਾ, ਮਿਹਨਤ ਬੜੀ, ਇੱਥੋਂ ਪੈਦਲ ਟੁਰੇ ਲਾਹੌਰ ਜਾ ਰਹੇ ਨੇ, ਬੜੀ ਮਿਹਨਤ ਹੈ, ਖਰਚਾ ਕੀਤਾ, 5-7 ਦਿਨ ਦਾ ਖਰਚਾ ਪੱਲਿਓ ਲਾਇਆ, ਦਿਹਾੜੀਆਂ ਤੋੜੀਆਂ,
عمل بڑا بڑا ہے لیکن پلے کاکھ نہیں پیا. اللہ دا قرآن کہہ رہے ہیں, اللہ پاک فرماندے نے عاملت ناصبا تسلا نارن عامیا, عمل کر کر کے تھک گئے نے پھر دوزخ دا بالن, انہاں دے عمل دا کٹ پوڈی مل نہیں پوے گا, کھ مل نہیں پوے گا, کیونکہ انہاں دے عمل سنت دے خلاف ہون گے. کائنات دے سردار پیغمبر جناب محمد رسول اللہ صلی اللہ علیہ وسلم دا طریقہ اللہ نے انج لازمی قرار دیتا ہے کہ نبی دی مور تو بغیر کوئی عمل دین چ قابل قبول ہی نہیں دا. کوئی عمل بھی دین چ قابل قبول نہیں, ہر عمل قابل قبول جو نبی دی سنت تو ثابت ہے. دیکھو صحیح بخاری چ روایت ہے, پیارے پیغمبر نے ابو ہریرہ نے فرمایا, ابو ہریرہ رات نو پہرا دے. رات میں ایک بندہ چوری کرنا آیا, معافی مانگ کے چلا گیا, اگلے دن پھر آیا, پھر معافی مانگ کے چلا گیا, تیسرے دن پھر آیا. ابو ہریرہ کہنے لگا ہوں تینوں نہیں چھڈنا, بڑا جھوٹ ہے, روزانہ چوری کرنا آ جانا. کہنے لگا ابو ہریرہ تینوں ایک شے دساں تینوں فائدہ ہوے گا, میں دس دے. کہنے لگا اتل کسی پڑھ کے پھوک مار لیا کر, تیری شے نو کوئی نقصان پہنچا سکتا ہے, انہیں کوئی چوری چوری نہیں کر سکتا. ابو ہریرہ نے چھڑ دیتا. پیارے پیغمبر صبح آئے فرمایا, ابو ہریرہ وہ شیطان سی, تین دنوں تو چوری کرنا آ رہا سی. ابو ہریرہ واقعہ گال چنگی کر گیا ہے, جڑا ایتل کرسی پڑھ لے اودے مال نو کوئی چوری نہیں کردا. او لوگو ایتل کرسی قران دا حصہ ہے, اسی منیا تاں محمد رسول اللہ دی مہر لگ گئی ہے, نبی دی مہر لگے تے تاں عمل مننے آ. اے وظیفے دے ورد اسی نہیں مانتے کنا تے نبی دی مہر نہیں لگی, او ورد بھی جائز. میں سابقہ اہل حدیث نہیں, اسی ساڈا خاندان سابقہ اہل حدیث نہیں, تے ساڈے خاندان بڑا سارا ماشاءاللہ پیری مریدی بڑا رواج سی, تے مینوں بڑا کچھ سابقہ یاد ہے, جڑا ہن موقع کوئی نہیں تے انشاءاللہ جمعہ پورے پڑھاواں گا, مینوں سابقہ کی کچھ یاد ہے. تے او جائیدا سی آسے پاسے ماشاءاللہ, پھر اوتھے جلیاں وی پائی دیاں سن. ایک ذکر مینوں ادوں دا یاد ہے, ایک ادوں دا یاد ہے جو چھوٹے ہونے سن. او کی پڑھ رہے بلاں, حق اللہ الصمد دم صبر ولی, حق اللہ سمد دم صبر ولی, میرا موج دا دریا کھل رحمت دی گلی, حق اللہ سمد دم صبر. وہ بڑا مست ہو کے نا بڑے جھوم جھوم پڑھدا ہے, ورد بڑا پیارا کمال زور پیا لہاندا, جلیاں پیا پاندا ہے. اور مسیتے جمعرات دی رات اکٹھے ہو گئے, سارے بھی اکٹھے ہو جو, محفل درود و پاک ہوئے گی, محفل ذکر و نعت ہوئے گی, محفل ہوگی جی, بتیاں بند کرو. اے جی اللہ ذکر ہو رہا ہے, یہ دوجا شروع ہو گیا, اللہ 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 لا الہ الا اللہ لا الہ الا اللہ لا الہ, جلیاں پاون دیاں نے نا مست ہوئے نے, بڑا زور لگدا ہے, زور لا لا گلے بہ گئے, پیسے لائے, خرچہ کیتا, ٹائم صرف کیتا, لیکن ان عملوں تے نبی دی مہر ثابت نہیں, وہ عمل کرنا جائز. قرآن کہندا ہے عاملت ناصبا تسلا نارن حامیا, میم مہر محمدی, کر صاحب میرے لو ویکھو شرم آ دی, میم مہر محمدی نور کلمہ, ایتھے حکم نہ غیر ٹک سال دائے, نہیں اس باجوں دوجا سن جاری, حکم آ گیا جل جلال دائے, کوئی بندگی نہیں منظور اس دی, جیڑا غیر دی لج پال دائے, قصوری جدے کول نہیں مور کلمہ, بے شک نمرود دے نال دائے. اللہ پاک دا قرآن کہندا حل اتا کا حدیث الغاشیہ وجوہ یومئذ خاشعہ عاملۃ ناصبہ تسلا نارا عامیہ تسلا نارا عامیہ. قیامت دا دن ہوئے گا, کئی لوگ ہو جائے ہون گے, عمل کر کر کے تھک گئے ہون گے, پھر بھی دوزخ دا بالن بن جان گے. اے کیڑے لوگ نے جڑے عمل کر کر کے تھک گئے پھر بھی دوزخ دا بالن؟ اللہ دا قرآن کہندا انہاں دا عمل نبی دی سنت دے مطابق نہیں, حدیث رسول تے سنت رسول تو پتا چلدا ہے انہاں دے عمل سنت تو ثابت نہیں, من مرضی کرن والے لوگ نے. اے دیکھ لے روایت بخاری دے اندر, تین بندے اما عائشہ کول آ گئے, آ کے کہندے نے اما سانو
ਸਾਨੂੰ ਨਬੀ ਦੀ ਇਬਾਦਤ ਦੇ ਬਾਰੇ ਦੱਸੋ। ਅੰਮਾ ਨੇ ਨਬੀ ਦੀ ਇਬਾਦਤ ਦੇ ਬਾਰੇ ਦੱਸਿਆ, ਇੱਕ ਕਹਿੰਦਾ ਮੈਂ ਸਦਾ ਹੀ ਰੋਜ਼ੇ ਰੱਖਾਂਗਾ ਕਦੀ ਛੱਡਾਂਗਾ ਨਹੀਂ, ਇੱਕ ਕਹਿੰਦਾ ਮੈਂ ਸਾਰੀ ਸਾਰੀ ਰਾਤ ਕਿਆਮ ਕਰਾਂਗਾ ਕਦੀ ਸੌਵਾਂਗਾ ਨਹੀਂ, ਤੀਸਰਾ ਉੱਠ ਕੇ ਕਹਿੰਦਾ ਮੈਂ ਸ਼ਾਦੀ ਨਹੀਂ ਕਰਨੀ ਮੈਂ ਰੱਬ ਦੀਆਂ ਇਬਾਦਤਾਂ ਹੀ ਕਰਾਂਗਾ। ਕਾਇਨਾਤ ਦੇ ਸਰਦਾਰ ਨਬੀ ਨੂੰ ਪਤਾ ਲੱਗਿਆ, ਮੇਰੇ ਨਬੀ ਨੇ ਸਿਹਾਬਾਂ ਨੂੰ ਇਕੱਠਿਆਂ ਕੀਤਾ, ਫਰਮਾਇਆ ਸਿਹਾਬਾਂ ਮੈਂ ਰੋਜ਼ੇ ਰੱਖਣਾ ਵੀ ਆ, ਮੈਂ ਰੋਜ਼ੇ ਛੱਡ ਵੀ ਦੇਣਾ ਵਾ, ਮੈਂ ਰੋਜ਼ੇ ਰੱਖਣਾ ਵੀ ਆ ਛੱਡਣਾ ਵੀ ਆ, ਰਾਤ ਨੂੰ ਕਿਆਮ ਕਰਨਾ ਵੀ ਆ ਸੌਣਾ ਵੀ ਆ, ਮੈਂ ਸ਼ਾਦੀਆਂ ਵੀ ਕੀਤੀਆਂ ਮੈਂ ਅੱਲਾ ਦੀ ਇਬਾਦਤ ਵੀ ਕਰਨਾ ਵਾ। ਅਨਿਕਾਹ ਸੁਨਤੀ ਫਮਨ ਰਾਗਿਬਾ ਅਨ ਸੁਨਤੀ ਫਲੈਸਾ ਮਿੰਨੀ, ਨਿਕਾਹ ਮੇਰੀ ਸੁਨਤ ਏ, ਜਿਹੜਾ ਬੰਦਾ ਮੇਰੀ ਸੁਨਤ ਨੂੰ ਕੰਡ ਵਿਖਾ ਦਿੰਦਾ ਹੈ ਮੇਰੀ ਸੁਨਤ ਛੱਡ ਦੇਵੇ ਉਹ ਬੰਦਾ ਮੇਰੀ ਉਮਰ ਦੇ ਵਿੱਚੋਂ ਹੀ ਨਹੀਂ। ਯਾਨੀ ਕਿ ਇੱਕ ਨਿਕਾਹ ਇੱਕ ਹਿੱਸਾ ਦੀਨ ਦਾ, ਨਿਕਾਹ ਛੱਡਿਆ, ਜਿਹਾਦ ਛੱਡਿਆ, ਸਦਕਾ ਛੱਡਿਆ, ਨਮਾਜ਼ ਛੱਡੀ, ਕੋਈ ਦੀਨ ਇੱਕ ਹਿੱਸਾ ਛੱਡ ਦਿੱਤਾ, ਇਹ ਬੰਦੇ ਜੰਨਤ ਜਾਣ ਦਾ ਰਸਤਾ ਔਖਾ ਹੋ ਜਾਏਗਾ, ਸਾਰੇ ਅਮਲ ਕੀਤੇ ਜ਼ਾਇਆ ਜਾਏਗਾ। ਦਾਅਵੇ ਕਰਨ ਅਸੀਂ ਬੜੇ ਵੱਧ ਤੋਂ ਵੱਧ ਦਾਅਵੇ ਕਰਨੇ ਆ, ਦਾਅਵਿਆਂ 'ਚ ਅਸੀਂ ਪਾਟਣ ਦਏ ਆ, ਇਸ਼ਕੇ ਰਸੂਲ ਤਾਂ ਸਾਡੇ ਬਾਹਰ ਡੁੱਲਣਦੇ ਆ, ਪਤਾ ਲੱਗਦਾ ਜਦੋਂ ਸ਼ਾਦੀ ਕਰੀਏ ਚੰਗੇ ਭਲੇ ਮੌਲਵੀ ਸਾਹਿਬ ਫਿਰ ਕੰਮ ਲੜਕੇ ਨਾਲ ਲੱਗੇ ਫਿਰਦੇ ਹੁੰਦੇ ਨੇ, ਕਿਉਂ 1500 ਫੀਸ ਮਿਲਣੀ, ਨਿਕਾਹ ਪੜ੍ਹਾਉਂਦੀ, ਢੋਲ ਵੱਜੀ ਜਾਣ, ਵਾਏ ਦਿਨ ਕੰਜਨ ਨੱਚੀ ਜਾਣ, ਨੱਚੀ ਜਾਂ, ਸਾਨੂੰ ਕੀ ਹੈ, ਸਾਡਾ 1500 ਖੜਾ ਹੋਣਾ ਚਾਹੀਦਾ। ਇਹਨਾਂ ਦੇ 1500 ਫਿਕਰ ਨਹੀਂ, ਫਿਕਰ ਇਹਨੂੰ ਫਿਕਰ ਨਹੀਂ, ਨਹੀਂ ਪਤਾ ਲੱਗ ਰਿਹਾ ਖਿਲਾਫ ਸੁਨਤ ਕੰਮ ਹੋ ਰਹੇ ਨੇ, ਗੈਰ ਸ਼ਰੀਅਤ ਰਸੂਮਾਤ ਹੋ ਰਹੀਆਂ ਨੇ, ਮਰਦ ਔਰਤ ਦੇ ਖਿਲਾਫ ਹੋ ਰਿਹਾ, ਸਾਧ ਮਸੀਕੀ ਹੋ ਰਿਹਾ, ਰਕਸ ਹੋ ਰਿਹਾ, ਡਾਂਸ ਹੋ ਰਿਹਾ, ਤਮਾਲਾਂ ਪੈ ਰਹੀਆਂ, ਗਲਤ ਗੈਰ ਸ਼ਰੀ ਗੈਰ ਸ਼ਰੀ ਰਸੂਮਾਤ ਦੇ ਤਰੀਕਾਕਾਰ ਅਪਣਾਇਆ ਜਾ ਰਿਹਾ, ਇਹਨੂੰ ਨਹੀਂ ਫਿਕਰ ਹੈ। ਅੱਜ 1500 ਦੇ ਪਿੱਛੇ ਦੀਨ ਵੇਚ ਰਿਹਾ ਹੈ, ਈਮਾਨ ਵੇਚ ਰਿਹਾ ਸੀ ਬੰਦੇ। ਆਮਿਲਾ ਤੁਨਾ ਸਿਬਾ ਤਸਲਾ ਨਾਰਨ ਆਮਿਆ, ਸ਼ਾਦੀ ਨੇ ਸ਼ਾਦੀ ਇਸਲਾਮ ਜਾਂ ਔਖੀ ਕੋਈ ਨਹੀਂ, ਇੱਕ ਬੰਦੇ ਜ਼ਰੂਰਤ ਹੈ ਸ਼ਾਦੀ ਕਰਨ, ਸ਼ਾਦੀ ਕਰੇ, ਜੋ ਪੱਲੇ ਹੈਗਾ ਹਸਬਤ ਤੌਫੀਕ ਦੇ ਸਕਦਾ, ਲਾਜ਼ਮੀ ਕੋਈ ਨਹੀਂ। ਪੁੱਛੋ ਭਾਅ ਜੀ ਸ਼ਾਦੀ ਨਹੀਂ ਕਰਦੇ ਮੁੰਡੇ ਦੀ, ਕੁਝ 4 ਰੁਪਈਏ ਜੋੜ ਲਈਏ, ਪੈਸੇ ਪੱਲੇ ਕੱਖ ਨਹੀਂ, ਨਹੀਂ ਪਾਲੇ ਕੱਖ, ਤੇ ਕੋਈ ਜ਼ਰੂਰੀ ਇੱਕ ਵੇਲੇ 'ਚ ਬਾਂਹ ਆਈਏ ਵੀ ਲੱਖ ਹੋਵੇ ਤਾਂ ਹੀ ਵਿਆਹ ਹੋਣਾ, ਇਹ ਕਿੱਥੇ ਲੀਚ ਹੈ ਵੀ ਉਹ ਜਿਹੜਾ 100 ਰੁਪਏ ਸ਼ਾਦੀ ਵਾਲਾ ਕਾਰਡ ਛਪੇਗਾ ਫਿਰ ਵਿਆਹ ਹੋਣਾ, ਉਹ ਤੂਤੀਆਂ ਬਾਜੀ ਵਾਲੇ ਆਣਗੇ ਉਹ ਕੰਜਰ ਡੂਮ ਫਿਰ ਵਿਆਹ ਹੋਣਾ, ਕੋਈ ਨੱਚਣ ਵਾਲੇ 4 ਚਵਲ ਆਣਗੇ ਫਿਰ ਵਿਆਹ ਹੋਣਾ, ਮਹਿੰਦੀ ਵਾਲਾ ਰਸਮਾਂ ਨਾ ਤਾਂ ਕਰੀ ਵਿਆਹ ਨਹੀਂ ਹੁੰਦਾ, ਉਹ ਸਿਹਰੇ ਗੰਨ ਜਿਹੜਾ ਬੰਨੀ ਦੇ ਨੇ ਉਹਦੇ ਬਗੈਰ ਨਿਕਾਹ ਨਹੀਂ ਹੁੰਦਾ, ਲੜੀਆਂ ਲਮਕਾਈਆਂ ਨੇ, ਬੱਤੀਆਂ ਲਮਕਾਈਆਂ ਨੇ ਜਨਾਬ, ਠੂਠੂ ਠੂਠੂ ਠਾ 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 200 ਬੰਦਾ ਗੱਡੀਆਂ ਅਗਾਂ ਪਿਛਾਂ, ਉਹ ਕੀ ਹੋਇਆ ਕੀ ਹੋਇਆ, ਕੁੜੀ ਫਤਿਹ ਕਰਨ ਜਾਂਦੇ ਪੈ ਨੇ, ਸ਼ਰੀਅਤ ਦੇ ਖਿਲਾਫ, ਪੈਦਾ ਹੋਣ ਤੋਂ ਲੈ ਕੇ ਮਰਨ ਤੱਕ ਹਰ ਕੰਮ ਸਾਰਾ ਸ਼ਰੀਅਤ ਦੇ ਖਿਲਾਫ। ਕਿਆ ਸਾਡੇ ਮਲਾਂ ਦਾ ਮੁੱਲ ਹੈ, ਦੋਵਾਂ 'ਚ ਸਰ ਕਿਉਂ ਨਹੀਂ, ਸਾਰੇ ਅਮਲ ਕੀਤੇ ਸਾਹਿਬ ਕਰ ਕਿਉਂ ਹੋ ਰਿਹਾ, ਅੱਲਾ ਕਰ ਯਾ ਅੱਲਾ ਬਾਰਿਸ਼ ਪਾ, ਸਾਉਣ ਭਾਦਰ ਨੂੰ ਸੁੱਕਾ ਲੰਘ ਚੱਲਿਆ, ਅੱਲਾ ਬਾਰਿਸ਼ ਪਾ, ਮੌਸਮ ਬੜਾ ਸਖਤ ਹੈ, ਨਹੀਂ ਪੈਂਦੀਆਂ ਬਾਰਿਸ਼ਾਂ, ਕਿਉਂ ਦੋਵਾਂ ਕਬੂਲ ਨਹੀਂ ਹੁੰਦੀਆਂ, ਨਬੀ ਦੀ ਸੁਨਤ ਦੇ ਖਿਲਾਫ ਅਮਲ ਕਰਦੇ ਆ। ਅੱਲਾ ਦਾ ਕੁਰਾਨ ਕਹਿੰਦਾ فَلْيَحْذَرِ الَّذِينَ يُخَالِفُونَ عَنْ أَمْرِهِ أَنْ تُصِيبَهُمْ فِتْنَةٌ أَوْ يُصِيبَهُمْ عَذَابٌ أَلِيمٌ। ਜਿਹੜੇ ਲੋਕ ਸੁਨਤ ਦੇ ਖਿਲਾਫ ਕੰਮ ਕਰਦੇ ਨੇ, ਨਬੀ ਦੇ ਤਰੀਕੇ ਦੇ ਖਿਲਾਫ, ਨਬੀ ਦੀ ਹਦੀਸ ਤੇ ਸੁਨਤ ਦੇ ਖਿਲਾਫ ਕੰਮ ਕਰਦੇ ਨੇ, ਇਹਨਾਂ ਲੋਕਾਂ ਨੂੰ ਅੱਲਾਹ ਕੋਲੋਂ ਡਰ ਜਾਣਾ ਚਾਹੀਦਾ ਹੈ, ਅਗਰ ਨਹੀਂ ਡਰਨਗੇ ਤੇ ਇਹਨਾਂ ਨੂੰ ਅੱਲਾਹ ਫਿਤਨਿਆਂ 'ਚ ਮੁਬਤਲਾ ਕਰ ਦੇਗਾ, ਅੱਲਾਹ ਇਹਨਾਂ 'ਤੇ ਅਜ਼ਾਬੇ ਅਲੀਮ ਭੇਜ ਦੇਵੇਗਾ, ਦਰਦਨਾਕ ਅਜ਼ਾਬ ਆਉਣਗੇ। ਹੁਣ ਫਿਤਨਿਆਂ 'ਚ ਮੈਂ ਤੇ ਤੁਸੀਂ ਸਾਰੇ ਮਜਮੂਈ ਤੌਰ 'ਤੇ ਪਰੇਸ਼ਾਨ ਹਾਂ ਕਿ ਨਹੀਂ, ਟੈਨਸ਼ਨਾਂ, ਦੁੱਖ, ਤਕਲੀਫਾਂ, ਹੜਤਾਲਾਂ, ਜਨਾਬ ਕਿ ਉਹ ਨਹੀਂ ਕਦੇ ਲੱਭਦਾ, ਕਦੀ ਚੀਨੀ ਦਾ ਬੁਹਰਾਨ, ਕਦੀ ਪੈਟਰੋਲ, ਸਾਡੇ ਆਪਣੇ ਮੁਲਕ ਦੀ ਪੈਦਾਵਾਰ ਲੱਭਦਾ ਨਹੀਂ, ਤੇ ਸਾਡੇ ਆਪਣੇ ਮੁਲਕ ਦੀ ਪੈਦਾਵਾਰ, ਰੇਟ ਸਮਾਨਾਂ ਚੜ੍ਹ ਜਾਂਦਾ, ਹਰ ਸ਼ਾਇਦ ਤੰਗੀ ਤੰਗੀ ਤੰਗੀ, ਕਿਉਂ ਨਬੀ ਸੁਨਤ ਦੀ ਖਿਲਾਫ ਵਰਜੀ ਤੋਂ। ਬਾਈ ਉਹ ਦੁਨੀਆਂ ਆਖਰਤ ਦੀ ਕਾਮਯਾਬੀ ਨਬੀ ਦੀ ਇਤਾਅਤ ਦੇ ਅੰਦਰ ਹੈ, ਨਬੀ ਦੀ ਸੁਨਤ 'ਤੇ ਅਮਲ ਕਰਨ ਅੰਦਰ ਹੈ। ਅੱਲਾ ਸੰਸਾਰ ਨਬੀ ਦਾ ਮੋਤੀ ਤੇ ਫਰਮਾ ਬਰਦਾਰ ਬਣਾ ਦੇ। ਨੂਨ ਨਬੀ ਨਾਲ ਲੱਗ ਗਈ ਜਦੋਂ ਯਾਰੀ, ਤੇ ਸਾਨੂੰ ਰਹੀਆਂ ਨਾ ਕਿਸੇ ਦੀਆਂ ਥੋੜਾ, ਇੱਕੋ ਕਾਮਲ ਮੁਰਸ਼ਦ ਸਾਡਾ ਤੇ ਕਈਆਂ ਦੇ ਲੱਖ ਕਰੋੜਾਂ।
راضی ہویا کر راضی ہویا کر او تیرے رشتہ داراں نے سودی کاروبار کر روپیے جوڑ لے او ماں چ لالو نہ دے گیا کر کوئی رشوت لیندا ہے حرام کمائی کردا ہے لوگوں کو ویکھ کے کہ بڑا اٹھی کوٹھی پا لئی ہے بڑے روپیے جوڑ لے بڑے نے چار کلے خرید لے اوے حرام دی کمائی نو ویکھ کے تے منہ گلا نہ کر حلال دی کمائی تے کفایت کرا کر نبی دی سنت عمل کیتا تیری دنیا بھی کامیاب تیری آخرت بھی کامیاب سو سو وار اسی ہاں راضی تے کریے شکر رب بانا ساڈی وانڈ سونا محمد سرور تہاں جہاناں لوگ کرانوں لے کر جاون اٹھ مجان تے گائیں اسی کرانوں لے کر جائیے حوض کو سردار سائیں لوگ گھرانوں لے کر جاون دولت مال خزانہ اسی کرانوں لے کر جائیے حسن حسین دنانا لوگ گھرانوں لے کر لوکاں دی دولت مکدی مکدی اوڑکنوں مک جاوے ساڈی دولت پاک محمد جنت نال لے جاوے نبی دی اطاعت کرو نبی دے آکھے لگو تے اس دنیا سب تو بڑے کامیاب اگر نبی دی اطاعت نہ کیتی من مرضیاں کیتیاں نبی دی اطاعت نہ کیتی دنیا دے رسم و رواج ویکھے نبی دی اطاعت نہ کیتی دنیا دے فتاوا جات نو ویکھے اللہ دی قسم کامیابی مقدر نہیں اللہ دا قرآن کہندا ہے حل اتا کا حدیث الغاشیہ وجوہ یوم اذن خاشعان عاملۃ الناصبا تصلا نارن عامیان قیامت دا دن ہوئے گا کئی لوگ عمل کر کر کے تھک گئے ہون گے پھر بھی دوزخ دا بالن بن جان گے او ذرا حدیث سنیا جے کائنات دے سردار نبی کول بندے آ گئے مسند احمد وچ حدیث ہے آ کے پوچھ دین اللہ نبی دین دسیے اسلام دسیے ایمان دسیے پیارے پیغمبر دین اسلام دیاں گلاں سمجھائیاں نے اے بندے کہن لگے سانو سارا دین قبول ہے نمازاں بھی پڑھاں گے روزے بھی دیاں گے فلا صدقہ ولا جہاد اسی جہاد بھی نہیں کر سکدے صدقہ بھی نہیں دے سکتے پیارے پیغمبر نے کی فرمایا پالا صدقہ والا جہاد کئی پتا دخلون الجنہ اگر صدقہ نہیں کرو گے اگر جہاد نہیں کرو گے تے جنت کینج جاؤ گے اسلام ایک حصہ چھڑ کے بندہ جنت جا سکتا نہیں نبی دی اطاعت نبی نے دسیا جہاد کرنا پائے گا جہاد چھڑ کے بندہ جنت نہیں جا سکتا نبی نے صدقہ دسیا صدقہ دینا پائے گا صدقہ چھڑ کے بندہ جنت نہیں جا سکتا نبی پاک نے نماز دسی ہے پانچ نمازاں دسیاں نے کو بندہ پانچ نمازاں چھڈ دے او چار پڑھدا ہے تاں وی نقص ہے تاں وی نقصان ہے تاں وی کمی اندر خسارے اندر ہے اے بندہ جنت نہیں جا سکتا قاری صاحب ہوئے حافظ صاحب ہوئے عالم دین ہوئے بٹا ہوئے چھوٹا ہوئے جگیردار تے چوہدری امیر گورا گورا کالا ادنا اعلی ہوئے عربی عجمی ہوئے سنت دے خلاف کام ہے سنت نو چھوڑ کر کے بندہ جنت جا سکتا نہیں اللہ پاک دا قرآن کہندا ہے حل اتا کا حدیث الغاشیہ وجوہ یومئذ خاشعہ عاملۃ ناصبہ تصلا نارن عامیہ قیامت دا دن ہوئے گا کئی لوگ عمل کر کے تھکے ہون گے پر پھر بھی دوزخ دا بالن بن جان گے ہر بات او قابل قبول ہے ہر عمل او قابل قبول ہے ہر طریقہ او قابل قبول جے نبی دی سنت دے مطابق ہے اب ایک حضرت عبداللہ بن مسعود سنن دارمی صفحہ نمبر 7 حضرت عبداللہ بن کوفے دی ایک مسجد چ داخل ہوئے نے ویکھیا کہ لوکاں نے دائرہ بنایا دائرے وچ کینکریاں دا ڈھیر لایا ہے اوتے اونچی اونچی آواز نال پڑھدے سبحان اللہ پھر اونچی اونچی آواز نال پڑھدے الحمدللہ اونچی آواز نال پڑھدے لا الہ الا اللہ حضرت عبداللہ بن مسعود نے ویکھیا تے نال ٹھڈے مار کے کینکریاں کھلار دتیاں دھکے مار کے بندیاں نوں اٹھا دتا کہن لگے ذکر کرن دا طریقہ نبی نے دسیا
نہیں دا یہ تو آڈا عمل اگرچہ بڑا سونا پہ لگ دا ہے لیکن نبی دی سنت دے مطابق نہیں اے دا فیدہ نہیں دا عمل اس دا فیدہ جو نبی دی سنت دے مطابق ہے دین دی کوئی ایک شے بھی چھاڑ دیتی تو سارے عمل کیتے ضائع بیکار ہوندہ خدشہ پائیو سارے دے سارے دین مننے ہیں مسلمان ہوندہ بھی سارا دین مننے ادھا دین مننے مسلمان کوئی تھوڑا جا مان لیا تھوڑا جا چھاڑتا مسلمان نہیں مسلمان ہوندہ بھی سارا دین مننے او سنے نبی دی حدیث سنے آج پھر کی کہتے ہیں نہیں جی میرا رادہ پیڑا نہیں چنگا کام ہی ہے نا وہ پیڑا تو نہیں اچھی سوچ نا پھر پلائیلا کام ہی کیتا ہے نا ٹھیک ہے سنو ثابت نہیں تو حدیث سنو بدود بچو کائنات دے سردار نبی عید نماز پڑھاون جا رہے نے کائنات دے سردار نبی نے ویکھیا خون ایک گھروں باہر پیا نکلدا ہے پیارے نبی نے دروازہ کھٹکایا فرمایا خون کے سید اللہ دے نبی میں قربانی کر لی عید پڑھن تو پہلے تاکہ میرا گوشت لوکاں وچ پہلے پہنچ جائے کائنات دے سردار نبی فرماندے نے تیرا گوشت تاں پہلا پہنچ جائے گا پر تیری قربانی نہیں دی ہاں بھی صحابی نے کہا میرا گوشت غریباں پہلے پہنچے چنگی سوچ کے گندی ہے اب بولو سارے بولو کیڑی ہے چنگی سوچ ہے نبی پاک نے قبول کیتا ہے نبی دی مور نہیں تیری سوچ چنگی نبی دی مور نہیں تے قابل قبول نہیں تیرا عمل چنگا ہے نبی دی مور نہیں قابل قبول نہیں تیرے الفاظ چنگے تیرے ورد چنگے تیری جمیاں تیرا حال پہنا تیرا وجب اور تیرا تمنا پانا تینو چنگا لگدا ہے اور تیرا قرآن خانیاں کرنا قرآن دا سالے سواب پہنچانا لمبیاں لمبیاں اذانہ کہنا اذانہ تو پہلے تے بعد الفاظ دا ملا لینا تینو چنگا لگدا ہے جے نبی دی مور نہیں تے قابل قبول نہیں ہر عمل قابل کچھ نبی دی سنت تو ثابت ہے آؤ ذرا غور کرو اللہ دے پاک پیغمبر جناب محمد رسول اللہ صلی اللہ علیہ وسلم سنے نبی نے ایک بندے نو ویکھیا ہے مسجد جا کے نماز پڑھی حدیث ہے بھی سیاسی سادی نماز پڑھی نبی پاک نے آگا جا دوبارہ جا کے نماز پڑھ نماز پڑھی نماز پڑھنا چنگا کام ہے برا ہے اب بولو صحیح ایک آئے صاحب دے جے ایک بول دے صاحب دے جے اے نماز پڑھنا چنگا کام ہے غلط ہے چنگا ہے لیکن من مرضی نہ نماز پڑھی نبی پاک نے کہا دوبارہ نماز تو نماز نہیں پڑھی پھر پڑھ کے ہمیں دوبارہ جا کے نماز پڑھ تو نماز نہیں پڑھی پھر پڑھ کے ہمیں دوبارہ جا کے نماز تو نماز نہیں پڑھی کہ اللہ کے نبی دکھاؤ میں کیویں پڑھا مینوں سکھاؤ فرمایا صلوا کما رایتمونی اصلی نماز اونج پو جویں میں محمد نے نماز پڑھی ہے یعنی کہ کم قبول قابل قبول ہوندا او تے نبی دی سنت دے مطابق ہے نبی دی سنت دے مطابق نہیں تے کوئی کام بھی قابل قبول یہ سارے عمل ضائع بیکار نے اللہ دا قرآن کہہ رہا ہے حل اتا کا حدیث الغاشیہ وجوہ یومئذ خاشعہ عاملۃ ناصبۃ تصلا نارا عامیہ کئی لوگ ایسے ہون گے عمل کر کر کے تھک گئے پر پھر بھی دوزخ دا بالن کیونکہ انہاں دے عمل تے نبی دی مور نہیں لگی ہوئے گی آ دیکھو حدیث سنے نبی دی پیارے پیغمبر سنی سرکار نے فرمایا ایک بندہ دیکھا ابو داؤد دی حدیث میرا ماس بڑا پورتا میں تا کڑا پایا کڑے نال ماس نہیں پورتا میری نظر بڑی لگتی میں تا دھاگا بنیا یہ علاج پہ آتے ہیں نظر دا علاج پہ ہوندا ہے ماس پورن دا علاج پہ ہوندا ہے یہ قبر تے نمک رکھنا پڑ گیا ہے کوئی قبر دے نال جھاڑو رکھدا پھردا ہے آ ویکھو کڑا پایا ابو داؤد دی حدیث پیارے پیغمبر سنی سرکار فرماندے نے اینو اتار دے اینو اتار دے اینو اتار دے والا ان مت علی ھذا ولن تفلح اذا ابدا اگر کڑا پایا تو فوت ہو گیا تو کدی بھی کامیاب نہیں ہو سکے گا کڑا پا کے چھلا پا کے مندریاں پا کے چاندی دی ایک انگوٹھی جائے گی کنیاں اور کنیاں واحد پنڈ ویکھیا جگہ ویکھیا جتھے گرمی لوگ ٹھنڈے نے گرمی چ ٹھنڈے کنیاں انگوٹھیاں وہ کاندی وی چاندی دی لوہے دی پانی پتل دی پانی چاندی تو علاوہ کسی ہور شہر دی پانی جائز منڈے دی ہونے کی شادی تے کر دے گڈ نہ اگ پیندا ہے یہ کیسا کی حال ہے وہ نا تنو پتا ہے میری پرسن شادی ہے وہ نا تنو پتا ہی سارا پھر ہیں جی میں بچولا پایا
ਬੜੇ ਪੁੱਲੇ ਪੁੱਲੇ ਜੀ ਉਹ ਤੁਹਾਨੂੰ ਪਤਾ ਫਿਰ ਨਾ ਉਹ ਸ਼ਾਦੀ ਹੁੰਦੀ ਵੀ ਉਹਦੇ ਨਾਲ ਮੇਰੇ ਸਹੁਰਿਆਂ ਨਾ ਅਤੇ ਉਹ ਅੰਗੂਠੀ ਤਿਆਰ ਕਰਵਾਈ ਹੈ ਸੋਨੇ ਦੀ। ਉਹ ਚਾਹੁੰਦਾ ਕੀ ਹੈ ਵੀ ਕਸੂਰੀ ਵਰਗਾ ਲਾਲਾ ਜਾਂ ਮੌਲਵੀ ਹੋਵੇ ਤੂੰ ਤਾਂ ਮੰਡਾ ਮੰਡਾ ਪਾ ਦੇ, ਸ਼ੂਗਰ ਦਾ ਭਰਿਆ ਮੌਲਵੀ ਚਾਹੀਦਾ, ਸ਼ੂਗਰ ਦਾ ਭਰਿਆ ਮਿੱਠਾ ਮਿੱਠਾ ਮੌਲਵੀ ਆ ਕੇ ਮੰਡਾ ਮੰਡਾ ਪਾ ਦੇ, ਚੱਲ ਝੜ ਦੀ ਝੱਟ ਪਾ ਲਈ। ਔਰ ਜਿਹੜੀ ਸ਼ਾਇਦ ਹਰਾਮ ਹੈ ਝੜ ਦੀ ਝੜ ਪਾਣੀ ਜਾਇਜ਼ ਹੈ, ਜਿਹੜੀ ਸ਼ਾਇਦ ਗਲਤ ਹੈ ਝੜ ਦੀ ਝੜ ਪਾਣੀ ਜਾਇਜ਼ ਹੈ। ਨਬੀ ਪਾਕ ਨੇ ਮਨਾ ਕੀਤਾ ਨਹੀਂ, ਪਰ ਮੈਂ ਲਾਹਣਤ ਵਾਸਤੇ ਉੱਥੇ ਜਦ ਸੋਨਾ ਪੈਂਦਾ ਜਾਂ ਰੇਸ਼ਮ ਪੈਣ ਹੁੰਦਾ, ਅੱਲਾ ਨਜ਼ਰ ਰਹਿਮਤ ਨਾਲ ਨਹੀਂ ਵੇਖਦਾ ਕਿ ਜਿਹੜਾ ਬਾਪ 5 ਮਿੰਟ ਵਾਸਤੇ ਪਾ ਲਈ, 5 ਮਿੰਟ ਲਾਹਣਤ ਪੈ ਗਈ ਕਿ ਨਾ ਲਾਹਣਤ ਤਾਂ ਬਣ ਗਿਆ, ਭਾਵੇਂ ਇੱਕ ਸਕਿੰਟ ਵਾਸਤੇ ਪਾ ਲਈ, ਨਹੀਂ ਪਾਣੀ ਜਾਇਜ਼। ਸੋਨਾ ਪਾਉਣਾ ਜਾਇਜ਼, ਮਰਦ ਵਾਸਤੇ ਸੋਨਾ ਜਾਇਜ਼, ਅੱਲਾ ਜੰਨਤ ਦੇਵੇਗਾ ਇਨਸ਼ਾਅੱਲਾ। ਉੱਥੇ ਕਸੂਰੀ ਵੀ ਮੈਂਬਰ ਤੇ ਬੈਠਾ ਹੋਏਗਾ, ਜਾਂ ਮਿੱਤਰ ਦੀ ਦੀਸ, ਅੱਲਾ ਹਰ ਜੰਤੀ ਨੂੰ ਮੈਂਬਰ ਦੇਵੇਗਾ ਤੇ ਸੋਨੇ ਨਾਲ ਲੱਭੇ ਹੋਣਗੇ। ਮੁਆਜ਼ ਸੁੱਤਾ ਪਿਆ, ਇਹ ਵੀ ਸੋਨਾ ਪਾ ਕੇ ਬੈਠਾ ਹੋਇਆ, ਕੰਗਣ ਪਾਏ ਹੋਣਗੇ, ਜ਼ੇਵਰ ਪਾਇਆ, ਸੋਨਾ ਸੋਨਾ। ਮੁਹੰਮਦੀ ਸਾਹਿਬ ਵੀਡੀਓ ਵਾਲੇ, ਇਹਨਾਂ ਵੀ ਸੋਨਾ ਪਾਇਆ, ਕਾਰੀ ਸਾਹਿਬ ਵੀ ਸੋਨਾ ਪਾ ਕੇ ਆਦਤ ਮੈਂਬਰਾਂ ਬੈਠੇ ਹੋਣਗੇ, ਟੌਰ ਨਾਲ ਟੇਕ ਲਾ ਕੇ, ਮੁੱਤਾ ਕੀ ਨਫੀ ਹਾਲ ਅਲਾਜ, ਟੇਕਾ ਲਾ ਕੇ ਬੈਠੇ ਹੋਣਗੇ, ਤੈਂ ਰੱਬ ਦਾ ਦੀਦਾਰ ਕਰ। ਸੋਨਾ ਉੱਥੇ ਪਾਉਣਾ ਦੁਨੀਆਂ 'ਤੇ, ਸੋਨਾ ਦੁਨੀਆਂ 'ਤੇ ਸੋਨਾ ਨਹੀਂ ਪਾ। ਲੋ ਜੀ ਆਖਰੀ ਗੱਲਾਂ ਕਰੀ, ਬਾਤ ਨੂੰ ਖਤਮ ਕਰੀਏ। ਅੱਲਾ ਦੇ ਪਾਕ ਪੈਗੰਬਰ ਜਨਾਬੇ ਮੁਹੰਮਦੁਰ ਰਸੂਲੁਲਲਾਹ ਸੱਲੱਲਾਹੁ ਅਲੈਹਿ ਵਸੱਲਮ ਅਲੈਹਿ ਸਲਾਤੁ ਵਸਲਾਮ, ਪਿਆਰੇ ਪੈਗੰਬਰ ਸੋਹਣੀ ਸਰਕਾਰ ਦੀ ਹਦੀਸ ਹੈ, ਪਿਆਰੇ ਪੈਗੰਬਰ ਸੋਹਣੀ ਸਰਕਾਰ ਹੱਜ ਦੇ ਸਫ਼ਰ ਤੇ ਜਾਂਦੇ ਪੈਣ, ਰਵਾਇਤ ਬੁਖਾਰੀ ਦੇ ਅੰਦਰ ਮੌਜੂਦ ਹੈ, ਦੋਵਾਂ ਪੁੱਤਰਾਂ ਨੇ ਆਪਣੇ ਬਾਪ ਨੂੰ ਸਹਾਰਾ ਦੇ ਕੇ ਲੈ ਕੇ ਜਾਂਦੇ ਪੈ ਨੇ, ਤੇ ਜਿਸ ਬਾਪ ਨੂੰ ਸਹਾਰਾ ਦਿੱਤਾ ਹੈ ਬਾਬਾ ਬੁੱਢਾ ਹੈ, ਇਹਦੇ ਪੈਰਾਂ 'ਚ ਪੁੱਠੇ ਜ਼ਮੀਨ 'ਤੇ ਕਿਸਰਦੇ ਜਾ ਰਹੇ ਨੇ, ਇਹਦੇ ਜ਼ਮੀਨ 'ਤੇ ਪੈਰ ਕਿਸਰਦੇ ਪੈ ਨੇ। ਪਿਆਰੇ ਪੈਗੰਬਰ ਨੇ ਵੇਖਿਆ, ਫਰਮਾਇਆ ਬਾਬੇ ਨੂੰ ਸਵਾਰੀ 'ਤੇ ਕਿਉਂ ਨਹੀਂ ਬਿਠਾਉਂਦੇ? ਕਹਿੰਦਾ ਅੱਲਾ ਦੇ ਨਬੀ ਜੀ ਨੇ ਮੰਨਤ ਮੰਗੀ ਹੈ, ਪੈਦਲ ਹਜ ਵਾਸਤੇ ਜਾਏਗਾ। ਪਿਆਰੇ ਨਬੀ ਫਰਮਾਉਂਦੇ ਨੇ ਜੇ ਸਵਾਰੀ ਮੌਜੂਦ ਹੈ ਨੂੰ ਕੋ ਸਵਾਰੀ ਤੇ ਬਹਿ ਜਾ, ਅੱਲਾ ਨੂੰ ਤੁਹਾਡੇ ਤਕੱਲਫਾਤ ਦੀ ਜ਼ਰੂਰਤ ਕੋਈ ਨਹੀਂ, ਸਵਾਰੀ ਮੌਜੂਦ ਹੈ ਤੇ ਪੈਦਲ ਹਜ ਕਰਨਾ ਜਾਇਜ਼। ਜੇ ਪੈਦਲ ਬੈਤੁੱਲਾ ਦਾ ਹਜ ਜਾਇਜ਼ ਨਹੀਂ ਤੇ ਲਾਹੌਰ ਦੇ ਪੈਦਲ ਕਾਫਲੇ ਜਾਇਜ਼ ਨੇ? ਬੋਲੋ, ਨਹੀਂ ਜਾਇਜ਼। ਅਮਲ ਬੜਾ ਵੱਡਾ ਹੈ, ਮਿਹਨਤ ਬੜੀ ਹੈ, ਸੋਚ ਚੰਗੀ ਹੈ, ਪਰ ਨਹੀਂ ਜਾਇਜ਼। ਕਿਉਂ? ਆਮਿਲਤੁਨ ਨਾਸਿਬਾ ਤਸਲਾ ਨਾਰਨ ਆਮੀਆ ਤਸਲਾ ਨਾਰਨ ਆਮੀਆ। ਐ ਵੇਖੋ ਕਾਇਨਾਤ ਦੇ ਸਰਦਾਰ ਨਬੀ ਨੇ ਇੱਕ ਬੰਦੇ ਨੂੰ ਵੇਖਿਆ, ਜੁਮਾ ਪੜਾਉਂਦੇ ਪੈਣ, ਸਾਹਮਣੇ ਵੇਖਿਆ ਇੱਕ ਬੰਦਾ ਧੁੱਪੇ ਖੜਾ ਏ, ਧੁੱਪੇ ਖੜਾ ਜੁਮਾ ਪਿਆ ਸੁਣਦਾ ਏ। ਸਹੀ ਬੁਖਾਰੀ ਜਿਲਦ 2 ਅੰਦਰ ਰਵਾਇਤ ਮੌਜੂਦ ਏ, ਪਿਆਰੇ ਪੈਗੰਬਰ ਸੋਹਣੀ ਸਰਕਾਰ ਨੇ ਫਰਮਾਇਆ, ਬੰਦਾ ਧੁੱਪੇ ਕਿਉਂ ਖੜਾ ਹੈ? ਇਹਨੂੰ ਕੋ ਗਰਮੀ ਦਾ ਮੌਸਮ ਏ, ਛਾਂ ਚਾਹ ਕੇ ਬਹਿ ਜਾ। ਇਹ ਬੰਦਾ ਕਹਿੰਦਾ ਅੱਲਾ ਨਬੀ ਮੈਂ ਮੰਨਤ ਮੰਗੀ, ਮੈਂ ਚੁੱਪ ਛਾਵਾਂ, ਮੈਂ ਚੁੱਪ ਛਾਵਾਂ, ਮੈਂ ਮੰਨਤ ਮੰਗੀ, ਮੈਂ ਬੋਲਣਾ ਨਹੀਂ, ਮੈਂ ਇੱਕ ਹੋਰ ਵੀ ਮੰਨਤ ਮੰਗੀ, ਮੈਂ ਛਾਵੇਂ ਨਹੀਂ ਬਹਿਣਾ, ਬੋਲਣਾ ਵੀ ਨਹੀਂ ਛਾਵੇਂ ਵੀ, ਤੇ ਰੋਜ਼ਾ ਰੱਖਿਆ ਮੈਂ, ਰੋਜ਼ਾਨਾ ਰੋਜ਼ਾ ਰੱਖਣਾ, ਮੈਂ ਰੋਜ਼ਾ ਛੱਡਣਾ ਨਹੀਂ। ਕਾਇਨਾਤ ਦੇ ਸਰਦਾਰ ਨਬੀ ਨੂੰ ਮੈਂ ਇਹਨੂੰ ਪਾਣੀ ਦਿੰਦਾ, ਰੋਜ਼ਾ ਤੁੜਵਾਓ, ਰੋਜ਼ ਦਾ ਰੋਜ਼ਾ ਰੱਖਣਾ ਇਸਲਾਮ ਅੰਦਰ ਜਾਇਜ਼ ਨਹੀਂ। ਕਾਇਨਾਤ ਦੇ ਸਰਦਾਰ ਨਬੀ ਮੈਂ ਇਹਨੂੰ ਕੋ ਬੈਠ ਜਾਏ, ਬੈਠ ਜਾਏ, ਇਹਨੂੰ ਕੋ ਧੁੱਪੇ ਨਾ ਖਲੋਵੇ, ਛਾਂ ਆ ਜਾਏ, ਕਿਉਂਕਿ ਇਹਦਾ ਤਰੀਕਾ ਸ਼ਰੀਅਤ ਦੇ ਖਿਲਾਫ ਹੈ। ਜੇ ਨਬੀ ਦਾ ਸਿਹਾਬੀ ਨਬੀ ਦੇ ਦੌਰ ਅੰਦਰ ਨਬੀ ਦੇ ਸਾਹਮਣੇ ਚੁੱਪ ਦਾ ਰੋਜ਼ਾ ਰੱਖੇ ਉਹ ਤੇ ਗਲਤ ਏ, ਤੇ ਲਾਹੌਰ 14 ਸਾਲਾਂ ਦਾ ਬਾਬੇ ਨੇ ਚੁੱਪ ਛਾ ਰੋਜ਼ਾ ਰੱਖਿਆ ਹੈ, ਉਹ ਜਾਇਜ਼ ਏ? ਇੱਕ ਬੜੀ ਫਿਰ ਫੁਹਾਰ ਆ ਮੁਫਤੀ ਸਾਹਿਬ, ਬੜੀ ਫੁਹਾਰ ਉੱਡੀ, ਜਨਾਬ ਉਹ ਕਸੂਰ ਬਾਬਾ, ਉਹਨੇ 30 ਸਾਲ ਦਾ ਚੁੱਲਾ ਕੱਟਿਆ ਬਾਬਾ, ਨਾ ਕਬਰ 'ਚ ਇੱਕ ਬਣਾਈ ਉਹਨੇ ਕਬਰ ਜੀ, ਕਬਰ 30 ਸਾਲ ਰਿਹਾ ਤੇ ਰੋਟੀ ਨਹੀਂ ਖਾਧੀ ਉਹਨੇ, ਨਾ ਚਾਵਲ ਖਾਧੇ, ਤੇ ਖਾਂਦਾ ਬਸ ਫਲ ਕਦੀ ਖਾ ਲਿਆ ਕਦੀ ਦੁੱਧ ਪੀ ਲਿਆ, ਤੇ ਜਨਾਬ 30 ਸਾਲ ਦਾ ਚਿੱਲਾ ਕੱਟਿਆ ਬਾਬੇ ਹਰੀ ਜਦੋਂ ਆਏ ਨਾ ਕਬਰ ਤੋਂ ਬਾਹਰ, ਤੇ ਨੂਰ ਚਿਹਰੇ ਤੇ ਭਖਦਾ ਸੀ, ਹੈ ਜਨਾਬ, ਗੱਲਾਂ ਪਖਣ, ਨੂਰ ਡੁੱਲਣ ਦਿਆ ਸੀ, ਜਹਾਲਤ ਦੀ ਮੱਤ ਮਾਰੀ, ਕੌਮ ਦੀ ਧੁੱਪੇ ਉਹ ਆਇਆ ਨਹੀਂ, 30 ਸਾਲ ਧੁੱਪੇ ਗਿਆ ਨਹੀਂ, ਫਲ ਖਾਂਦਾ ਰਿਹਾ, ਦੁੱਧ ਪੀਂਦਾ ਰਿਹਾ, ਤੇ ਮੈਨੂੰ ਇੰਨੀ ਸੇਵਾ ਕਰਨਾ ਚਾਹੁੰਦਾ, ਮੇਰਾ ਨੂਰ ਨਾਲ ਪਖੇ ਤੇ ਗੱਲ ਕੀ ਸੀ ਹੋਈ, ਉਹ ਨੂਰ ਮੇਰਾ ਵੀ ਪਖੇਗਾ, 30 ਸਾਲ ਧੁੱਪੇ ਨਹੀਂ ਗਿਆ, 30 ਸਾਲ ਫਲ ਖਾਂਦਾ ਦੁੱਧ ਪੀਂਦਾ, ਕਾਰੀ ਸਾਹਿਬ ਨੂਰ ਭਖਦਾ ਫਿਰ ਕਿ ਨਹੀਂ ਭਖਦਾ? ਨੂਰ ਜਦੋਂ 30 ਸਾਲ ਖਿਦਮਤਾਂ ਹੋਣਗੀਆਂ, ਆ ਟਰਾਈ ਕਰਕੇ ਵੇਖੋ ਮੇਰੇ ਤੇ, ਅੱਗ ਦੁੱਧ ਲਵਾਓ ਹਾਂ ਮੇਰਾ, ਫਿਰ ਮੈਂ ਛਾਵੇਂ ਪਵਾਂ ਕਰਾਂ, ਅਫਵਾਹ ਉਡਾਈਆਂ ਜੀ। ਉਹ ਬਾਬਾ ਤੇ ਆਇਆ, ਮੈਂ ਵੇਖਿਆ ਜਨਾਬ ਉਬਲਦੇ ਤੇਲ ਚ ਹੱਥ ਪਾਇਆ, ਬੜਾ ਬਲੀ ਹੈ, ਇਹ ਵਲਾਇਤ ਦੀ ਨਿਸ਼ਾਨੀ ਵੀ ਉਬਲੇ ਤੇਲ ਚ ਹੱਥ ਪਾ ਦੇ, ਇਹ ਤਾਂ ਮਦਾਰੀ ਹੈ, ਸ਼ੋਭਦਾਬਾਦ ਹੈ, ਇਹ ਮਦਾਰੀ ਕੰਮ ਕਰਦੇ ਨੇ ਇਹੋ ਜਿਹਾ, ਉਬਲਦੇ ਤੇਲ ਚ ਹੱਥ ਪਾਇਆ, ਇਹ ਵਲਾਇਤ ਦੀ ਨਿਸ਼ਾਨੀ ਹੈ।
ਸਾਡੀ ਕੌਮ ਕਿਉਂ ਬੜਾ ਕੰਮ ਕੀਤਾ ਉਹਨੂੰ ਬੋਲਦੇ ਤਿਲ ਹੱਥ ਪਵਾਇਆ ਵੀ ਡੱਡੂ ਦੀ ਮੈਂਡਕ ਡੱਡੂ ਦੀ ਚਰਬੀ ਜਿਹਨੂੰ ਵੀ ਲਾ ਲਓ ਉਹਨੂੰ ਅੱਗ ਅਸਰ ਨਹੀਂ ਕਰਦੀ ਚੰਦ ਸੈਕਿੰਡ ਵਾਸ ਨੂੰ ਅੱਗ ਅਸਰ ਨਹੀਂ ਕਰਦੀ ਗਰਮੀ ਅਸਰ ਨਹੀਂ ਕਰਦੀ ਮੈਂਡਕ ਦੀ ਚਰਬੀ ਲਾ ਲਓ ਤੁਸੀਂ ਕਰ ਲਓ ਮੈਂ ਕਰ ਲਓ ਸਾਰੇ ਸਾਰੇ ਕਰ ਸਕਦੇ ਨੇ ਇਹ ਦਲੀਲ ਬਣ ਗਈ ਅਗਰ ਦਲੀਲ ਹੋਵੇ ਵੀ ਇਹ ਦਲੀਲ ਜਾਹਲਾਂ ਦੀ ਏ ਇਹ ਦਲੀਲ ਲੁੱਚੀਆਂ ਦੀ ਏ ਲਫੰਗਿਆਂ ਦੀ ਚਵਲਾਂ ਦੀ ਖੱਟਾਂ ਦੀ ਏ ਅਹਲੇ ਤੌਹੀਦ ਦੀ ਨਹੀਂ ਅਹਲੇ ਇਮਾਨ ਦੀ ਨਹੀਂ ਅਹਲੇ ਇਸਲਾਮ ਦੀ ਨਹੀਂ ਅਹਲੇ ਹੱਕ ਦੀ ਨਹੀਂ ਕਿਉਂਕਿ ਇਹਦੇ ਤੇ ਸੋਹਣੇ ਮੁਸਤਫਾ ਦੀ ਮੋਹਰ نہیں لگی حل اتا کا حدیث الغاشیہ وجوہ یوم اذن خاشیہ عاملۃ الناصبہ تسلا نارن عامیاں اے لوگ عمل کر کر کے تھک گئے نے پھر بھی دوزخ دا بالن اے دیکھو حدیث سنے نبی دی صحیح مسلم دے اندر موجود ہے کائنات دے سردار پیغمبر آکا علیہ الصلوۃ والسلام فرماندے نے قیامت دا دن ہوئے گا قیامت دا دن ہوئے گا کچھ لوگ میرے سامنے ہو پانی لگا آزاد چمکتے ہون گے قیامت دا دن ہوئے گا میرے ہال تے آن گے پر انہاں دے تے میرے درمیان دیوار نو حائل کر دیتا جائے گا میں اللہ نو کہاں گا یا اللہ اے کون لوگ سن انج لگدا جویں میری امت دے بندے سن اللہ نمازاں پڑھن والے نے اللہ اے تے عمل کرن والے سن اللہ انہاں دے وضو کر کر کے انہاں دے عذاب پہ چمک دے سن اللہ انہاں دے تے میرے درمیان دیوار کیوں حائل ہو گئی اللہ کہے گا انک لا تدری ما احدث بعدک سنے محبوب تو نہیں جاندا تیرے بعد انہاں نویاں نویاں بتاں کر لیاں تاں انہاں دیاں نمازاں تے عمل میں کیتے کتائے ضائع کر دتے نے کہندے نے بابا جی ترجمہ نہیں کیتی سو اثر سا سیرت تے گل مک دی مقام کہندے نے کوئی نہیں وارو بندا جند نمانی دا لگی اے پیاس کٹ ملدا نہیں پانی دا سامنے ایک حوض ڈٹا نبی حقانی دا پتا نہیں ساقی کوثر قیمت کی لائی اے چٹھی آسمانوں سرور احمد نو آئی نس نس آن لوکی ترپ تلاب دے ادبوں جا کھڑے ہوں پیش جناب دے پر پلاوے ساقی جام شراب دے پیندیاں پیندیاں رونق چہرے تے آئی آن آیا ایک ٹولا چہرے چن نورانی نے مومنا والی اس وچ پائی نشانی ہے پیشاں ہٹایا اس نو ملک گرامی نے قدرت تھی مولا وچ کند ٹکائی آن سنے نبی جدو اللہ کو پوچھن گے اللہ اے تے نمازاں پڑھن والے اے تے عمل کرن والے اے تے ورد وزار کرن والے لوگ سن اے تے وضو کرن والے لوگ سن انہاں دے تے میرے درمیان دیوار کیوں آ گئی ہے اللہ کہن گے اے نہیں امت تیری احمد پیاریا باغ رسولا تیرا انہاں اجاڑیا نویاں نویاں رسماں کڈ دین وگاڑیا دین وچ بدعت شاہ انعام لائی آم اے چٹھی آسمانو سرور احمد نو آئی آم جدو سنے نبی نو پتا لگے گا کائنات سردار نبی کہیں گے سوحکا لمن غیر آبادی او دباؤ جاؤ میرے بعد دین نو بدلنا لے دباؤ جاؤ تسی او عمل کیتے نے جندے ہوتے میری مور نہیں ہن جا تہاڈا مقدر نہیں بن سکدا اللہ دے قرآن نے ایہو گلا کی حال عطا کا حدیث الغاشیہ وجوہ یومئذ خاشیہ عاملۃ الناصبہ تسلا نارن عامیہ بخاری دے اندر روایت ہے بخاری دے اندر جلد پہلی دے اندر ہے کائنات دے سردار نبی مسجد وچ گئے نے مسجد نبوی چ داخل ہوئے نے تے مسجد نبوی دی چھت نال اک رسی بننی ویکھی اے پیارے پیغمبر نے فرمایا اے رسی کنے بننی اے حضرت زینب نبی دی بیوی مومنہ دی ماں بولی اللہ دے نبی رسی میں بننی اے میں تاکہ ساری ساری رات قیام کر سکاں گی جدوں تھک جاں گی رسی دا سہارا لے لاں گی پیارے پیغمبر فرماندے نے اے زینب اس طرح دے تکلف دی ضرورت کوئی نہیں لوڑ کوئی نہیں جنی دیر جاگیا جائے جاگ لئی جدوں تھک جاویں ادوں
سو جائی وَإِنَّ لِجَسَدِكَ عَلَيْكَ حَقٌّ وَإِنَّ لِجَسَدِكِ عَلَيْكِ حَقٌّ وَإِنَّ لِعَيْنِكِ عَلَيْكِ حَقٌّ اے زینب تیرے جسم دا وی تیرے تے حق کے تیری اکھاں دا وی تیرے تے حق کے اپنے آپ نوں تکلیف چ پا کے آ جڑا چلا تو کٹن لگی اسلام چ جائز نبی دی بیوی نبی دی بیوی مومنہ دی ماں اگر رسی بننے مسجد نبوی دے اندر رات قیام کرنے واسطے نبی پاک منع کر دین اجے رو اڑدیاں نے قصوری جناب بڑا پہنچے بابا عطا اللہ قصوری نے نا جناب کچے دھاگے دے چلے کٹے نے اور قصوری دے سارے چلے یہ سارے بجد یہ تمالا ادھر اعمال کرنے سب ضائع تے بیکار اللہ دی قسم کوٹی مول نہیں ہر بندے دا عمل ضائع بیکار و عمل ہے جدھر نبی دی مور نہیں ہر وہ کم فائدے مند ہے جدھر نبی دی مور ہے نبی دی سنت نبی دے طریقے اللہ سانو سارے نو کتاب و سنت کی در رکھن عمل دی توفیق عطا فرمائے وآخر دعوانا ان الحمدللہ رب العالمین